सलूक डंडाओत बंधन अनक बार। महाराज साहब भावन रखिए मध का मंगल कर रहे हैं, जिमें आज भी गुरुदेव माता गुरुदेव कहा अंत भी कहना है मध विच डड्डा अखर है 35 का गुरमुखी का डे अखर देते महाराज साहब जी मध लाते हैं। डंडाओत बंधन अनक बार उस वाहिगुरु डंडे वध पै के लमे बंदना है अनेकां वारी। सर्व कला समरथ जेड़ा सारियां कला करके सर्व शक्तिवान है परमेश्वर। डोलन ते राखो प्रभु ओदे अरदास करनी है मेरे वाहिगुरु आप डोलन तो साडी रक्षा करो। मन पदार्थों च डोले ना विषयां च डोले ना पूरा सावधान रहे आपकी कृपा होवे। नानक दे कर हाथ आप दे हाथ दे के श्री गुरु नानक देव जी कहंदे हे वाहिगुरु रखना करो ये बेनती करनी है सच्चे पातशाह जी। इसे साहब सिंह जी चार प्रकार के मंगल होंगे है, एक तो आशीर्वाद मंगल होंगे है, एक नमस्कार मंगल होंगे है, एक वस्तु निर्देश मंगल होंगे है, एक आत्म चिंतन मंगल होंगे है। चारे मंगल समझ लो इन अखरां ची डंडाओत बंधन अनक बार। नमस्कारक मंगल है फिर महाराज डंडे वध लम्मे पै के अनेक वारी आप नमस्कार हो हाथ जोड़ के जरा मत्था टेकना एदा नाम बंदना है। डंडौत बंदना अनेक वारी डंडे वध लम्मे पै के सीधे ते बंदना हाथ जोड़ के मत्था टेकदे हां। सर्व कला समरथ हो गया नमस्कारक मंगल हां। सर्व कला समरथ वस्तु निर्देश मंगल है सर्व सारिया च व्यापक सारिया कला शक्ति वाले समर्थ अपनी शक्ति नु आप जानने वाले सर्व कला समर्थ ए वस्तु निर्देश मंगल है। उस आत्म वस्तु का निर्णय करके दसिया है वस्तु निर्देश मंगल है। डोलन ते राखो प्रभु आशीर्वाद मंगल च कुछ ना कुछ मंगी दा है वो एदे विच है मारा माया दे पदार्थां च साडा चित डोले ना कृपा करके हे प्रभु समर्थ रखिया कर ए आशीर्वाद मंगल कहाउंदा है। नानक दे कर हाथ आत्म चिंतन मंगल है नानक दे कर हाथ हाथ दे उपर जिवें हाथ दे के रख ली दे ऐ अपने आप दे स्वरूप दा जिहड़ा चिंतन कर रहे आप उसको आप पाया देश ते गुण का नाही प्रवेश। हाथ दे उपर हाथ रखने जिवें इस प्रकार अपने स्वरूप नू वेखना आत्म परात्म एको जानना ए सार संग जी आत्म चिंतन मंगल है। ये चारे मंगलों का इतने विधि दिखाती है श्लोक विच पौड़ी डड्डा डेरा एहो नहीं हुण डड्डे अखर द्वारा विराग पैदा करदे हन इह जीव दे ताईं फरमाउंदे हन महाराज। डड्डा डेरा एहो नहीं ए जीव जिहड़ा तू डेरा आपदा मनी बैठा है बड़ी जायदाद मनी बैठा है ये तेरा डेरा स्थान नहीं है। यह डेरा तह जान ये जेड़ा डेरा है वो परमेश्वर का परलोक है उस परलोक नू जानना कर तू उथे जाना है ये दुनिया च नहीं जाना सदा वास्ते इथों कूच करके चले जाना है। जिथे तेरा डेरा चल होना है परमेश्वर के स्वरूप विच जमन मन तो रहत होना है डेरा इसत होना है उस डेरे नू तुरिया पर रूप डेरे नू सचखंड रूप डेरे नू जानना कर। वा डेरा का संजम उस डेरे वास्ते बड़े जतन करदा रहना है उस डेरे वास्ते संजम जेड़ा साधन है। गुर कै शब्द पछाण गुरु साहब का शब्द है उपाय ओदे मिलन दा जो गुरु साहब दे शब्द की कमाई करनी है ए उस आत्म च आनंद रूपी डेरे की प्राप्ति करनी है। या डेरा कौ श्रम कर वास्ते इन्हों घर बार वास्ते बड़े बड़े शर्म तकलीफा घल है कमा रहना है कमाइया कर रहे बहुत थक जाना है तू करदा होया। जाका तसु नहीं संग चल इन्हों डेरिया मकाना का तसु दो सूत मात्र भी संप्रदा ज्ञानिया च कहते है दो सूत मात्र भी नाल नहीं जाता पर कारीदार चौबीवें हिस्सा गाई का जरा होनू तसु कहते हैं सो चौबीवें हिस्सा गाई का भी नाल नहीं जाना ज्ञानी संकेत अनुसार दो सूत मात्र भी कोई पदार्थ तेरे नाल नहीं चलना है। वा डेरा की सो मित जान उस
ਸਰੂਪ ਰੂਪੀ ਡੇਰੇ ਦੀ ਉਸ ਮਰਜ਼ਾਦਾ ਨੂੰ ਉਹ ਪੁਰਖ ਜਾਣਦਾ ਹੈ। ਜਾ ਕਉ ਦ੍ਰਿਸ਼ਟ ਪੂਰਨ ਭਗਵਾਨ, ਜਿਨ੍ਹਾਂ ਦੇ ਤੇ ਕਿਰਪਾ ਦ੍ਰਿਸ਼ਟੀ ਹੋਈ ਪੂਰਨ ਖੜ ਭਲਾ ਸੰਪੰਨ ਪਰਮੇਸ਼ਵਰ ਦੀ। ਡੇਰਾ ਨਿਹਚਲ ਸੱਚ ਸਾਧ ਸੰਗ ਪਾਇਆ, ਉਹ ਡੇਰਾ ਜਿਹੜਾ ਅਚਲ ਸਰੂਪ ਹੈ ਨਾ ਸੱਚਾ, ਉਹ ਸੱਚਾ ਆਪ ਹੈ ਚੱਲ ਰੂਪ ਤੇ ਸਾਧ ਸੰਗਤ ਵਿੱਚੋਂ ਪਾਇਆ ਜਾਂਦਾ ਹੈ। ਨਾਨਕ ਤੇ ਜਨ ਨਹਿ ਡੁਲਾਇਆ, ਜਿਨ੍ਹਾਂ ਨੂੰ ਸਾਧ ਸੰਗਤ ਦੁਆਰਾ ਉਸ ਡੇਰੇ ਸੱਚੇ ਨੂੰ ਪਾ ਲਿਆ ਸਰੂਪ ਅਚਲ ਰੂਪ ਨੂੰ, ਉਹ ਮਹਾਰਾਜ ਕਹਿੰਦੇ ਕਦੇ ਡੁਲਾਇਆ ਨੀ ਪਦਾਰਥਾਂ ਚ, ਉਹ ਡੋਲਣ ਤੇ ਚੂਕਾ ਠਹਿਰਾਇਆ, ਸਤਮਾਂ ਹਲੇ ਸਤ ਸਮਾਇਆ। ਸਲੋਕ ਢਾਹਨ ਲਾਗੇ ਧਰਮ ਰਾਜ, ਗੁਰੂ ਫਰਮਾਉਂਦੇ ਜਦੋਂ ਭਾਈ ਧਰਮ ਰਾਜਾ ਦੇ ਦੂਤ ਆ ਕੇ ਸਰੀਰ ਰੂਪੀ ਮੰਦਰ ਨੂੰ ਢਾਉਣ ਲੱਗ ਜਾਂਦੇ ਹੈ, ਨਾ ਘਾਲਿਓ ਬੰਨ, ਉਦੋਂ ਸੁਗੰਧੀ ਬਥੇਰੇ ਹੁੰਦੇ ਹੈ, ਸਿਆਣੇ ਬੜੇ ਹੁੰਦੇ ਹੈ, ਕਿਸੇ ਤੋਂ ਬੰਨ ਨਹੀਂ ਪਾਇਆ ਜਾਂ ਰੋਕਿਆ ਨਹੀਂ ਜਾਂਦਾ। ਜਮਦੂਤਾਂ ਨੂੰ ਕਿ ਜਾਓ ਹਟ ਜਾਓ ਤੁਸੀਂ, ਅਸੀਂ ਇਹਨੂੰ ਮਰ ਨਹੀਂ ਦੇਣਾ, ਜਿਉਂਦਾ ਰੱਖਣਾ ਹੈ। ਇਹ ਕਿਸੇ ਦੇ ਪਾਸੋਂ ਬੰਨ ਰੋਕ ਨਹੀਂ ਪਾਇਆ ਜਾਂਦਾ ਉਸ ਵਕਤ। ਨਾਨਕ ਉਭਰੇ ਜਪ ਹਰੀ, ਸਤਿਗੁਰੂ ਜੀ ਕਹਿੰਦੇ ਨੇ ਜਿਹੜੇ ਹਰੀ ਦੇ ਨਾਮ ਨੂੰ ਜਪਦੇ ਉਹ ਬਚ ਗਏ ਹਨ। ਸਾਧ ਸੰਗ ਸੰਬੰਧ, ਹਰੀ ਨੂੰ ਕੌਣ ਜਪਦੇ ਜਿਹਨਾਂ ਸਾਧ ਸੰਗਤ ਨਾਲ ਸੰਬੰਧ ਹੋਇਆ, ਜੋ ਸੰਗਤ ਦੇ ਮਿਲਾਪੀ ਹਨ ਮਨ ਬਾਣੀ ਸਰੀਰ ਦੇ, ਉਹ ਬਚੇ ਹੈ, ਬਾਕੀ ਨੀ ਕੋਈ ਬਚਿਆ। ਸਭ ਦੇ ਕਾਲ ਦੇ ਦੂਤਾਂ ਨੇ ਡੇਰੇ ਢਾ ਦਿੱਤੇ ਹੈ, ਰਹਿਣ ਨਹੀਂ ਦਿੱਤੇ। ਇਸੇ ਪ੍ਰਕਾਰ ਜਿਨ੍ਹਾਂ ਦਾ ਸਾਧ ਸੰਗਤ ਨਾਲ ਸੰਬੰਧ ਹੈ, ਫੇਰ ਤੁਕ ਪੜੋ ਸਲੋਕ ਦੀ। ਨਾਨਕ ਉਭਰੇ ਢਾਹਨ ਲਾਗੇ ਧਰਮ ਰਾਏ, ਉਹਨਾਂ ਨੂੰ ਢਾਹ ਨਾ ਲਾਗੇ ਧਰਮ ਰਾਏ, ਪਾਠ ਤਾਂ ਢਾਹ ਨੀ ਕਰਨਾ ਹੈ, ਉਹਨਾਂ ਨੂੰ ਧਰਮ ਰਾਜਾ ਵੀ ਢਾਹ ਨੀ ਲੱਗਦੀ ਕਿਸੇ ਪ੍ਰਕਾਰ ਮਾਰਨ ਦੀ। ਕਿਨੇ ਨਾ ਘਾਲਿਓ ਬੰਦ, ਕੋਈ ਕਾਮ ਕ੍ਰੋਧ ਵੀ ਉਹਨਾਂ ਰੋਕ ਨਹੀਂ ਪਾ ਸਕਦਾ, ਪਰਮਾਰਥ ਵੱਲ ਚੱਲਦਿਆਂ ਨੂੰ ਜਮਦੂਤ ਵੀ ਰੋਕ ਨਹੀਂ ਸਕਦੇ। ਨਾਨਕ ਉਭਰੇ ਜਪ ਹਰੀ, ਇਸ ਪ੍ਰਕਾਰ ਹਰੀ ਦਾ ਨਾਮ ਜਪ ਕੇ ਗੁਰਮੁਖ ਬਚ ਗਏ ਹਨ। ਸਾਧ ਸੰਗ ਸੰਬੰਧ, ਜਿਨ੍ਹਾਂ ਨੂੰ ਸਤਸੰਗਤ ਦੇ ਨਾਲ ਮਿਲਾਪ ਹੋਇਆ ਪਰਮੇਸ਼ਵਰ ਦਾ। ਪੌੜੀ ਟੱਡਾ ਢੂੰਡਤ ਕਹਿ ਫਿਰੋ, ਟੱਡੇ ਅੱਖਰ ਦੁਆਰਾ ਮਹਾਰਾ ਕਹਿੰਦੇ ਢੂੰਡਤ ਭਾਰ ਦੇ, ਕਿੱਧਰ ਫਿਰਦੇ ਹੋ ਭਾਈ, ਕਿੱਥੇ ਫਿਰਦੇ ਹੋ? ਢੂੰਡਨ ਇਹ ਮਨ ਮਾ, ਢੂੰਡ ਕਰਨੀ ਹੈ, ਕੋਈ ਬਿੰਦਰਾਵਨ ਚ ਭਾਲਦਾ, ਕੋਈ ਮਧੂਬਨ ਚ ਭਾਲਦਾ, ਕੋਈ ਕਿੱਧਰ ਭਾਲਦਾ ਫਿਰਦਾ ਹੈ। ਜੇ ਖੋਜ ਕਰਨੀ ਹੈ ਉਸਦੀ ਤਾਂ ਇਸ ਮਨ ਵਿੱਚ ਹੈ, ਮਨ ਮੈਂ ਆ ਮਨ ਆਪਣੇ ਮਾਂ ਹੈ, ਸੰਗ ਤੁਹਾਰ ਦਾ ਮਨ ਮੈਂ ਥਾਨਾ, ਸੰਗ ਤੁਹਾਰ ਪ੍ਰਭ ਵਸੈ, ਉਹ ਪ੍ਰਭੂ ਅਕਾਲ ਪੁਰਖ ਹੈ ਭਾਈ ਤੁਹਾਡੇ ਸਾਥ ਹਰ ਵਕਤ ਵਸਦਾ ਹੈ। ਬਨ ਬਨ ਕਹਾਂ ਫਿਰਾ, ਬਣਾ ਬਣਾ ਜੀ ਕਾਹਦੇ ਵਾਸਤੇ ਤੁਰੇ ਫਿਰਦੇ ਹੋ? ਕਦੇ ਕਿਸੇ ਬਣ ਚ ਜਾਂਦੇ ਹੋ, ਕਦੇ ਕਿਸੇ ਬਣ ਚ ਜਾਂਦੇ ਹੋ। ਪਰਮੇਸ਼ਰ ਬਣਾ ਚ ਨਹੀਂ ਪ੍ਰਾਪਤ ਹੁੰਦਾ, ਜੇ ਬਣੇ ਬਸੇ ਕਿਉਂ ਪਾਈ ਵੱਲੋਂ ਮਨੇ ਨਾ ਤੇ ਵਕਾਰ, ਜਿਨ੍ਹਾਂ ਚੋਂ ਮਨ ਚੋਂ ਵਕਾਰ ਨਹੀਂ ਛੱਡਦਾ, ਬਣਾ ਚ ਵਸ ਕੇ ਕਿਸ ਪ੍ਰਕਾਰ ਪਾ ਲਵੇਗਾ? ਸੋ ਇਸ ਕਰਕੇ ਬਣ ਬਣ ਬਾਣੇ ਬਣਾ ਬਣਾ ਕੇ, ਬਣ ਬਣ ਪਾਣੀਆਂ ਦੇ ਕਿਨਾਰਿਆਂ ਤੇ ਜਾ ਜਾ ਕੇ, ਬਣ ਬਣ ਬੇਲ ਬੇਲ ਸ਼ਾਹ ਤੇ ਦੀਆ ਗਾਣ ਦੀ ਨਹੀਂ, ਉਹਨਾਂ ਨੂੰ ਪੜ੍ਹ ਪੜ੍ਹ ਕੇ ਆਪਣੇ ਆਪ ਨੂੰ ਫਿਰਦਾ ਹੈ, ਇਸ ਪ੍ਰਕਾਰ ਨਹੀਂ ਪ੍ਰਾਪਤ ਹੋਣਾ। ਤੇਰੀ ਢਾਹ ਹੋ ਸਾਧ ਸੰਗ, ਜੇ ਤੁਸੀਂ ਪਰਮੇਸ਼ਰ ਨੂੰ ਪਾਉਣਾ ਹੈ ਤਾਂ ਹਉਮੈ ਦੀ ਜਿਹੜੀ ਢੇਰੀ ਹੈ ਨਾ, ਉਹ ਅੰਦਰ ਉਸਰੀ ਹੋਈ ਢੇਰ ਲੱਗਾ ਹੋਇਆ, ਇਹਨੂੰ ਸਾਧ ਸੰਗਤ ਦੇ ਨਾਲ ਮਿਲ ਕੇ ਨਿਮਰਤਾ ਧਾਰ ਕੇ ਢਾ ਦਿਓ, ਮੇਟ ਦਿਓ। ਅਹੰ ਬੁੱਧ ਬੇਕਰਾ, ਜਿਹੜੀ ਹਉਮੈ ਵਾਲੀ ਬੁੱਧੀ ਹੈ ਇਸ ਨੂੰ ਬਕਰਾਲ ਖਰਾਬ ਕਰਤਾ ਸਾਰੀ ਸ੍ਰਿਸ਼ਟੀ ਦੇ ਤਾਂ। ਸੁਖ ਆਤਮ ਸੁਖ ਨੂੰ ਪਾ ਲਓਗੇ, ਸਹਿਜੇ ਆਪਦੇ ਸਰੂਪ ਵਿੱਚ ਵਸੋਗੇ, ਮੇਰੀ ਯਤਨ ਹੀ ਦਰਸ਼ਨ ਦੇਖ ਨਿਹਾਲ, ਵਾਹਿਗੁਰੂ ਦੇ ਦਰਸ਼ਨ ਦੇਖ ਕੇ ਨਿਹਾਲ ਹੋ ਜਾਓਗੇ, ਦੁੱਖਾਂ ਤੋਂ ਰਹਿਤ ਹੋ ਜਾਓਗੇ। ਤੇਰੀ ਜਾ ਮੈਂ ਜਮ ਮਰੈ, ਮੇਰੇ ਅੰਦਰ ਹੰਗਤਾ ਦੀ ਢੇਰੀ ਹੈ ਜੰਮੀ ਹੋਈ, ਜਾ ਮੈਂ ਜਿਸ ਵਿੱਚ ਉਹ ਜੰਮਦਾ ਮਰਦਾ ਰਹਿੰਦਾ ਹੈ। ਗਰਭ ਜੂਨ ਦੁੱਖ ਪਾਏ, ਭੱਬੇ ਨਾਲ ਗਰਭ ਮਾਤਾ ਦੇ ਗਰਭ ਵਿੱਚ ਪੈ ਪੈ ਕੇ ਜੂਨਾਂ ਵਿੱਚ ਆ ਕੇ ਦੁੱਖ ਪਾਉਂਦਾ ਹੈ। ਮੋਹ ਮਗਨ ਲਪਟਤ ਰਹੇ, ਜਿਹੜਾ ਮੋਹ ਵਿੱਚ ਮਸਤ ਹੋ ਕੇ ਹਰ ਵਕਤ ਲਪਟਿਆ ਫਸਿਆ ਹੀ ਰਹਿੰਦਾ ਮੋਹ ਦੇ ਵਿੱਚ, ਹੋ ਆਵੇ ਜਾਏ। ਮੈਂ ਪੰਡਿਤ ਹਾਂ, ਮੈਂ ਗਿਆਨੀ ਹਾਂ, ਮੈਂ ਸਿਆਣਾ ਹੈ, ਕਿ ਹੋਮੈ ਕਰਕੇ ਹੀ ਇਹ ਹੋਮੈ ਵਾਲੇ ਜੀਵ ਆਉਂਦੇ ਜਾਂਦੇ ਜਾਂਦੇ ਮਰਦੇ ਹਨ। ਟਹਿਤ ਟਹਿਤ ਅਬ ਟਹਿ ਪਰੇ, ਟਹਿਤ ਟਹਿਤ ਪਹਿਲਾਂ ਤਾਂ ਬਾਲਕ ਵਸਦਾ ਢਹਿਗੀ, ਫਿਰ ਜਵਾਨੀ ਆ ਗਈ, ਫਿਰ ਜਵਾਨੀ ਢਹਿਗੀ,
ਉਸ ਵੇਲੇ ਫਿਰ ਪਹੁੰਚਿਆ ਅਵਸਥਾ ਆ ਗਈ ਘਰ ਦੀ ਜਵਾਨੀ, ਉਹ ਵੀ ਪੈ ਗਈ, ਫਿਰ ਬੁਢੇਪਾ ਆ ਗਿਆ। ਅਖੀਰ ਟਹਿੰਦੇ ਟਹਿੰਦੇ ਸਰੀਰਾਂ ਚ ਟਹਿੰਦੇ ਹੀ ਰਹੇ, ਸਾਧ ਜਨਾ ਸਰਨਾ ਹੁਣੇ ਵਿਆਹ ਚ ਪੈ ਪੈ ਕੇ ਟਹਿੰਦੇ ਹੀ ਰਹਿੰਦੇ ਸੀ। ਹੁਣ ਸਾਧ ਸਿੰਘ ਦੀ ਸ਼ਰਨ ਵਿੱਚ ਤਨ ਦੇ ਤਾਣ ਵੱਲੋਂ, ਮਨ ਦੇ ਮਾਣ ਵੱਲੋਂ, ਵਿਦਿਆ ਵੱਲੋਂ, ਗੁਣਾਂ ਵੱਲੋਂ, ਧਨ ਦੇ ਹੰਕਾਰ ਵੱਲੋਂ, ਜਵਾਨੀ ਦੇ ਹੰਕਾਰ ਵੱਲੋਂ, ਰੂਪ ਦੇ ਹੰਕਾਰ ਵੱਲੋਂ ਢਹਿੰਦੇ ਢਹਿੰਦੇ ਜਦੋਂ ਸਾਧਨਾਂ ਦੀ ਸ਼ਰਨ ਵਿੱਚ ਆ ਕੇ ਢਹਿ ਗਏ, ਦੁੱਖ ਕੇ ਫਾਹੇ ਕਾਟਿਆ, ਮਹਾਰਾਜ ਨੇ ਕਿਰਪਾ ਕੀਤੀ, ਜੰਮਣ ਬੰਦੇ ਜੋ ਦੁੱਖ ਦੇ ਫਾਹੇ ਸੀ ਉਹ ਕੱਢ ਦਿੱਤੇ, ਮੇਟ ਦਿੱਤੇ, ਨਾਨਕ ਲੀਏ ਸਮਾਜ ਆਪਦੇ ਨਾਲ ਸਮਾਜ ਮੇਲ ਲਏ, ਸੱਚੇ ਪਾਤਸ਼ਾਹ ਜੀ ਕਹਿੰਦੇ ਹਨ। ਸਲੋਕ ਜਹ ਸਾਧੂ ਗੋਬਿੰਦ ਭਜਨ, ਇਹ ਸਾਧ ਸਿੰਘ ਜੀ ਕਠਵਾਲੀ ਉਪਨਿਸ਼ਦ ਵਿੱਚ ਵੀ ਪ੍ਰਕਰਨ ਆਉਂਦਾ ਹੈ, ਨਚਕੇਤਾ ਤੇ ਜਮ ਦਾ ਸੰਵਾਦ ਹੈ ਆਪੋ ਵਿੱਚ ਹੀ। ਜਿਸ ਵੇਲੇ ਇੱਕ ਕੋਈ ਪਾਪੀ ਆਦਮੀ ਸੀ, ਉਸਨੇ ਕੋਈ ਚੰਗਾ ਕੰਮ ਨਹੀਂ ਕੀਤਾ, ਇਹ ਪੰਡਿਤ ਹਰੀਨਰਾਇਣ ਦੇਸ਼ ਦੀ ਸਾਖੀ ਆਈ ਹੈ। ਉਸ ਆਦਮੀ ਨੂੰ ਉਪਦੇਸ਼ ਦੇਣ ਵਾਸਤੇ ਵਿਸ਼ਨੂੰ ਭਗਵਾਨ ਨੇ ਇੱਕ ਸੰਤ ਦਾ ਰੂਪ ਧਾਰ ਲਿਆ। ਸੰਤ ਦਾ ਰੂਪ ਧਾਰ ਕਰਕੇ ਮਹਾਂਪੁਰਖ ਇਹ ਸੰਤ ਬਣ ਕੇ ਜਦੋਂ ਬੈਠੇ ਦੇਖੇ, ਇਹਦਾ ਇੱਕ ਸ਼ਾਹੂਕਾਰ ਦਾ ਅੰਤ ਦਾ ਸਮਾਂ ਆ ਗਿਆ, ਤੇ ਅੰਤ ਦੇ ਸਮੇਂ ਚੋਂ ਪਰਮੇਸ਼ੁਰ ਦਾ ਨਾਮ ਨਾ ਉਚਾਰਨ ਕਰੇ। ਇਹਨਾਂ ਨੂੰ ਸੰਤ ਵੱਡੇ ਜਾਣ ਕੇ ਲੋਕ ਲਿਆਏ, ਕਹਿਣ ਲੱਗੇ ਮਹਾਰਾਜ ਚਲੋ ਉਹਦੇ ਮੂੰਹੋਂ ਪਰਮੇਸ਼ੁਰ ਦਾ ਨਾਮ ਉਚਾਰਨ ਕਰੋ, ਪ੍ਰਾਣ ਨਹੀਂ ਨਿਕਲਦੇ, ਬੜਾ ਔਖਾ ਹੈ, ਨਾ ਪਿਸ਼ਾਬ, ਜੰਗਲ ਸਭ ਟੱਟੀ ਆਦਿਕ ਬੰਦ ਹੋ ਗਏ, ਬਹੁਤ ਦੁਖੀ ਹੈ, ਕੋਈ ਕਿਰਪਾ ਕਰੋ ਉਹਦੇ ਤਾਈਂ। ਇਹਨਾਂ ਨੇ ਆ ਕੇ ਕਿਹਾ ਪਰਮੇਸ਼ੁਰ ਦਾ ਨਾਮ ਲੈ, ਗਾਲ ਕੱਢ ਕੇ ਕਹਿੰਦਾ ਮੈਂ ਨਹੀਂ ਉਹਦਾ ਨਾਮ ਲੈਣਾ। ਹੱਸ ਪਏ ਉਸ ਵੇਲੇ ਸੰਤ, ਕਹਿੰਦੇ ਚੰਗਾ ਭਾਵੇਂ ਗਾਲ ਕੱਢ ਕੇ ਲਿਆ, ਪਰ ਇਹਦਾ ਜੋ ਮੁੱਲ ਪਵਾਏਗਾ ਉਦੋਂ ਪਤਾ ਲੱਗੂ, ਤੂੰ ਮੁੱਲ ਪਵਾਈ ਉਸਦਾ। ਇਉਂ ਕਹਿ ਕੇ ਚਲੇ ਗਏ, ਉਹਦਾ ਅਖੀਰ ਬਹੁਤ ਦੁਖੀ ਹੋ ਕੇ ਪ੍ਰਾਣ ਨਿਕਲੇ। ਪ੍ਰਾਣ ਨਿਕਲ ਤੋਂ ਬਾਅਦ ਸਾਧ ਸਿੰਘ ਜੀ ਜਮ ਦੇ ਦੂਤ ਇਸ ਨੂੰ ਕੁੱਟਦੇ ਹੋਏ ਪਰਲੋਕ ਚ ਲੈ ਗਏ, ਲਿਜਾ ਕੇ ਅਸਾਬ ਤਾਪ ਕਰਨ ਲੱਗੇ, ਸਾਰੇ ਨਿਰੇ ਹੀ ਪਾਪ ਨਿਕਲੇ। ਜਿਸ ਵੇਲੇ ਨਿਰੇ ਹੀ ਪਾਪ ਨਿਕਲੇ, ਉਸ ਵੇਲੇ ਸਾਧ ਸਿੰਘ ਜੀ ਇਹਨੂੰ ਧਰਮ ਰਾਜਾ ਨੇ ਨਰਕ ਵਿੱਚ ਪਾਉਣ ਦੀ ਆਗਿਆ ਕੀਤੀ। ਉਹ ਨਰਕ ਵਿੱਚ ਲੈ ਕੇ ਗਏ ਤੇ ਨਰਕ ਦੇ ਜੀ ਜਨ ਸਾਰੇ ਠੰਡੇ ਹੋ ਗਏ। ਜੋ ਠੰਡੇ ਹੋ ਕਹਿੰਦੇ ਪੁੰਨੀ ਇਹੋ ਜਿਹਾ ਕੀ ਹੈ, ਕੀ ਚੰਗਾ ਕੰਮ ਕੀਤਾ ਹੈ। ਫਿਰ ਉਸ ਵੇਲੇ ਇਹਨੂੰ ਪੁੱਛਿਆ, ਦੱਸ ਬਈ ਤੈਂ ਗਾਲ ਕੱਢ ਕੇ ਮਹਾਰਾਜ ਨਾਮ ਲਿਆ ਸੀ, ਉਹਦਾ ਫਲ ਤੈਨੂੰ ਕੀ ਮਿਲੇ? ਇਹ ਕਹਿਣ ਲੱਗਾ, ਮੈਨੂੰ ਉਹਦਾ ਮੁੱਲ ਦਿਓ। ਮੁੱਲ ਪੁੱਛਣ ਵਾਸਤੇ ਫਿਰ ਧਰਮ ਰਾਜਾ ਤੇ ਸਾਰੇ ਦੇਵਤੇ ਜਿੰਨੇ ਸੀ ਇਹ ਭਗਵਾਨ ਦੇ ਪਾਸ ਗਏ, ਜਾ ਕੇ ਪੁੱਛਿਆ ਜੀ ਨਾਮ ਦਾ ਇੱਕ ਪਾਪੀ ਆਦਮੀ ਮੁੱਲ ਪੁੱਛਦਾ ਹੈ। ਕਹਿਣ ਲੱਗੇ ਵਿਸ਼ਨੂੰ ਜੀ ਸਾਡੇ ਲੋਕ ਵੀ ਛੱਡ ਜਾਓ ਉਹਨੂੰ। ਉੱਥੇ ਲੋਕ ਜੋ ਛੱਡ ਕੇ ਆਏ ਮੁੜੇ ਆਉਂਦੇ ਨਾਰਦ ਮੁਨੀ ਰਾਜ ਮਿਲ ਗਿਆ। ਕਹਿਣ ਲੱਗਾ ਸਾਰਿਆਂ ਦੀ ਤੁਹਾਡੀ ਜੈ ਜੈਕਾਰ ਹੋਵੇ, ਅੱਗੇ ਇਕੱਲਿਆਂ ਇਕੱਲਿਆਂ ਦਰਸ਼ਨ ਕਰਨ ਜਾਂਦਾ, ਅੱਜ ਇਕੱਠਾ ਹੀ ਜੱਥਾ ਮਿਲ ਗਿਆ, ਇਹ ਕੀ ਕਾਰਨ ਹੈ, ਕਿੱਧਰੋਂ ਇਕੱਠੇ ਹੋ ਕੇ ਆਏ ਹੋ? ਕਹਿੰਦੇ ਐਂ ਇੱਕ ਪਾਪੀ ਦਾ ਮਾਮਲਾ ਸੀ, ਉਹ ਨਾਮ ਦਾ ਮੁੱਲ ਮੰਗਦਾ ਸੀ ਤੇ ਨਾਮ ਦਾ ਮੁੱਲ ਭਗਵਾਨ ਨੇ ਦੱਸਿਆ ਨਹੀਂ, ਕਹਿੰਦੇ ਪੁੱਛਦਾ ਲਓ। ਜਦੋਂ ਪੁੱਛਿਆ ਤੇ ਭਗਵਾਨ ਨੇ ਉਸ ਵੇਲੇ ਕਿਹਾ ਵੀ ਮਹਾਰਾਜ ਦਾ ਹੁਕਮ ਹੈ, ਸਾਈ ਨਾਮ ਮੋਲ ਕੀਮ ਨਾ ਕੋਈ ਜਾਣ ਦੋ, ਮੈਂ ਵੀ ਕੀਮਤ ਨਾਮ ਦੀ ਜਾਣਦਾ। ਸੁਣ ਕੇ ਸਾਰੇ ਹੈਰਾਨ ਹੋ ਗਏ। ਇਸ ਪ੍ਰਕਾਰ ਸਾਧ ਸੰਗਤ ਜੀ ਫਿਰ ਜਮਦੂਤਾਂ ਨੂੰ ਕਿਹਾ ਧਰਮ ਰਾਜਾ ਨੂੰ, ਕਹਿੰਦੇ ਜਿਹੜੀ ਇਹ ਸੰਗਤ ਹੈ ਇਹ ਆਪਣੇ ਪਾਪੀਆਂ ਨੂੰ ਆਪਦੇ ਚ ਲਾ ਕੇ ਮੁਕਤ ਕਰ ਦਿੰਦੀ ਹੈ, ਆਪਾਂ ਉਹਨਾਂ ਨੇ ਜੰਗ ਕਰਨਾ ਚਾਹੀਦਾ। ਇਸੇ ਪ੍ਰਕਾਰ ਇੱਕ ਭਾਈ ਪੁਰਾਣਾ ਜੀ ਗੁਰੂ ਅਰਜਨ ਸਾਹਿਬ ਦੇ ਸਿੱਖ ਸਨ, ਉਹਨਾਂ ਦੇ ਤਾਈਂ ਬਾਹਰ ਬੈਠਿਆਂ ਨੂੰ ਇੱਕ ਕੋਈ ਪਟਵਾਰੀ ਸੀ ਜਿਹਨ ਸਾਰੀ ਉਮਰ ਵੱਢੀ ਲੈਂਦਿਆਂ ਸਮਾਂ ਗੁਜ਼ਾਰਿਆ ਸੀ, ਉਹ ਇਹਨਾਂ ਨੂੰ ਮਿਲ ਗਿਆ ਤੇ ਇਹਨੂੰ ਬੁਖਾਰ ਚੜਿਆ। ਘਰੋਂ ਵੀ ਸੁਨੇਹਾ ਆ ਕੇ ਤੇਰੇ ਘਰ ਦੇ ਬਿਮਾਰ ਹੈ, ਛੇਤੀ ਆ, ਬੁਖਾਰ ਚੜਿਆ ਹੋਇਆ, ਬੁਝਕਾ ਚੱਕ ਨਹੀਂ ਹੁੰਦਾ। ਭਾਈ ਪੁਰਾਣੇ ਕੋਲ ਹੌਕਾ ਜਿਹਾ ਲੈ ਕੇ ਡਿੱਗ ਪਿਆ। ਭਾਈ ਪੁਰਾਣਾ ਕਹਿਣ ਲੱਗਾ ਕੀ ਤਕਲੀਫ ਹੈ ਤੈਨੂੰ? ਇਹ ਕਹਿਣ ਲੱਗਾ ਮੈਨੂੰ ਬੁਖਾਰ ਚੜਿਆ ਹੋਇਆ ਹੈ। ਫਿਰ ਅੱਗੇ ਤੂੰ ਕਿਵੇਂ ਜਾ ਸਕਦਾ? ਕਹਿੰਦੇ ਜੇ ਮੇਰਾ ਜੀ ਬਿਸਤਰਾ ਕੋਈ ਚੱਕੀ ਜਾਏ ਮੈਂ ਜਾ ਸਕਦਾ। ਭਾਈ ਪੁਰਾਣੇ ਜੀ ਨੇ ਕਿਹਾ ਬਿਸਤਰਾ ਤਾਂ ਮੈਂ ਚੱਕ ਲੈਂਦਾ, ਪਰ ਮੇਰਾ ਇਹ ਪਰਨਾ ਵੀ ਜਾਂ ਤਾਂ ਬਾਣੀ ਪੜ੍ਹਨੀ ਤੇ ਜਾਂ ਸੁਣਨੀ, ਹੋਰ ਨੀ ਮੈਂ ਗੱਲ ਕਰਨੀ।
जे तो तू बाणी सुना सकता मेनू सुना मैं तेरा बुझ कर लै चलना है अते जे नहीं सुन सक पढ़ सकता तो मैं सुना तू बोली ना मेरी गल ये सुखनी साहब का पाठ भाई साहब आरंभ कर दिता तो यह बिस्तरा चक के चले गए तीन चार मील तो जिथे घर से उथे छे आए जो छड के आए भाई पुराने ने वेख्या भी मैं अच तीजे दिन शरीर छड जाना है ते इसका शरीर अज तो अठ दिन गुजर जाना है इसन छड जाना है इनू कुछ सिक्ख्या दे रही है संगत की है उस वे साहूकार बथेरा बेनती कर रहा हो जाए असी परिवारी महाराज कोई ले जाओ ले कुछ नहीं इन्होंने फिर कह लगा महाराज मैनू दसो अकला करके कहते सुन लो साडी गल अज तो तीजे दिन सचखंड जा वड़ना है अते तेरी अठ दिन तो अज नू मौत होनी है तेन जमदूत ले जाएंगे ते तेन ये जरा मेरी संगत की फल मिलना है उदो तेन धर्मराजा पुछेगा बी दस चार घड़िया जी संगत की फल स्वर्ग का साल भोगना है कि संगत के दर्शन अठ घड़िया करने है तू कही मेनू संगत के दर्शन कराओ फिर असि सामभ ला गए आपे इं कह के भाई पुराने चले आए इन सोग पै गए उस वे श्री अठवें दिन छड गया छडन तो बाद साल संगे जी ए जिस वक्त मरिया जमदूत लैके गए परलोक हिसाब किताब किया कि मरण तो अठ दिन पहला संगत की बाणी महाराज सुनी सी उसका फल इन पुछो भी तो स्वर्ग सत्संग अठ घड़िया दर्शन करने हैं संगत फाटक तो उरे खड़े रहना इन संगत के बाड़े छड़ियाओ ये संगत के बाड़े जो छड़ के गए अगे सिखा नू वेखदा फिरदा जिथे भाई पुराना जी बैठे सी जा पैरी पिया बड़ा कगे आया बड़ा दुखी होया कहन लगा तू हुण डर ना होनी तेन को पाए सेवा कर उस वेले संगत च लग गया कि सेवा करन ते जमदूत घड़िया अठ अठ घड़िया डीक के चले गए फिर धर्मराजा ने जमदूतों ने कहा जाके कि साध संगत अपने पापियां दी धगा नू सांभ लैंदी है आपां नू चाहिए संगत दे पासों पापी खो लियाईए ते उस वेले धर्मराजा ने कहे सी बचन ये कठौली उपनिषद भी बचन आउंदे है श्री गुरु अर्जुन देव जी वह अनुवाद करते हैं बचना दा सलोक जह साधु गोविंद भजन धर्मराजा ने कहा सी भई जिस थां साध संगत होवे जिथे गोविंद दा भजन कीर्तन होवे कीर्तन नानक नीक निंदित कीर्तन अकाल पुरख दा होवे गुरु साहिब जी कहंदे हन अणा होणा तूं नह छुटहे धर्मराजा कहंदा अणा होणा ये अमृतसर जी पाठ करदे ना होना ना तो मैं ते ना तू ना तुसी जमदूत छुटोगे निकट ना जायो दूत नेड़े ना जायो ये दमने साह का पाठ यो नहीं है दमने साह का पाठ है अणा हो अणा तू अणा छुट सो ना तो धर्मराज कहंदा मैं छुटांगा बदा होया ते ना तू ना तुसी छुटोगे ते अणा ना अपनी जम पूरी छुटेगी तिन्ने नहीं छुट सकांगे जे तुसी जाओगे निकट ना जायो दूत जमदूतो नेड़े ना संगत दे जायो परमेश्वर दी आज्ञा नहीं अनुभव नगर तहां सद वसा है तहां संगत सार गुण वसा है भगत वसा है कीर्तने आधारे उस थां नहीं तुसी जाना ते धर्मराजन जमदूतों ने जेड़ा कहा सी ओ हजूर कहिंदे दूत भी नेड़े नहीं पाई आ सकदे संगत दे पौड़ी अड़ाणा रण ते सी जी है अड़ाणे अखर द्वारा महाराज साहब कहिंदे हन रण ते काम करो दा जिहड़ा जंग अंदर हुंदा रहिंदा है ना इस तों साध संगत जी तां सी जी छुट सकी दा है ਤਾਂ ਮੁਕਤ ਹੋ ਸਕੀ ਦਾ ਹੈ ਕਾਮ ਕ੍ਰੋਧ ਰੂਪੀ ਦੇ ਜੰਗਾਂ ਤੋਂ ਆਤਮ ਜੀਤੈ ਕੋ ਜੇ ਕੋਈ ਮਨ ਨੂੰ ਜਿੱਤ ਲਵੇ ਉਹ ਫਤਿਹ ਪਾ ਸਕਦਾ ਹੈ ਜਿਹੜਾ ਮਨ ਨੂੰ ਨਹੀਂ ਜਿੱਤਦਾ ਉਹਨੂੰ ਕਾਮ ਕ੍ਰੋਧ ਜਿੱਤੀ ਰੱਖਦੇ ਆ ਹਰ ਵਕਤ ਉਹਨੂੰ ਅਧੀਨ ਕਰੀ ਰੱਖਦੇ ਆ ਉਹਨੂੰ ਕੈਦ ਬਣਾ ਕੇ ਹਰ ਵਕਤ ਨਾਸ ਕਰਦੇ ਰਹਿੰਦੇ ਹਨਗੇ ਸੋ ਅਣਾਣਾ ਰਣ ਤੇ ਸੀਗੀ ਹੈ ਅਣਾਣੇ ਅੱਖਰ ਦੁਆਰਾ ਕਹਿੰਦੇ ਜਮਦੂਤਾਂ ਦਾ ਜਿਹੜਾ ਜੰਗ ਹੈ ਅੰਤ ਨੂੰ ਮੌਤ ਦਾ ਮੁਕਾਬਲਾ ਇਹ ਤੋਂ ਵੀ ਤਾਂ ਸੀਧੀ ਹੈ ਛੁੱਟਾਂਗੇ ਮੁਕਤ ਹੋਵਾਂਗੇ ਆਤਮ ਜੀਤਾ ਕੋ ਜੇ ਕੋਈ ਰਾਜ ਰਾਖ ਨੂੰ ਵੀ ਮੇਟ ਦੇਵੇ ਇਹਨਾਂ ਤੋਂ ਵੀ ਜਿੱਤ ਜਾਵੇ ਤੇ ਮਨ ਨੂੰ ਵੀ ਜਿੱਤ ਲਵੇ ਜੇ ਕੋਈ ਹਉ ਮੈਂ ਅਨ ਸਿਉ ਲਰ ਮਰੈ ਇਹਨਾਂ ਤੋਂ ਮਾਰੇ ਜੰਗ ਕਿਵੇਂ ਜਿੱਤਿਆ ਜਾਂਦਾ ਕਹਿੰਦੇ ਹਉ ਮੈਂ
ਤੇ ਅਣ ਜਿਹੜੀ ਦੁਆਇਤ ਹੈ ਇਹਨਾਂ ਦੇ ਸਾਥ ਲੜ ਕਰਕੇ ਇਹ ਸਾਰੇ ਮਰ ਜਾਣ ਜੀ ਦੇ ਨਾਸ ਹੋ ਜਾਣ ਇਹਨਾਂ ਨੂੰ ਮਾਰ ਲਵੇ ਜੀਵਿਤ ਭਾਵ ਤੋਂ ਮਰ ਜਾਵੇ ਸੋ ਸੋਭਾ ਦੂ ਹੋ ਸੋ ਪੁਰਖ ਸੋਭਾ ਦੂ ਦੋਹਾਂ ਲੋਕਾਂ ਚ ਸੋਭਾ ਵਾਲਾ ਹੁੰਦਾ ਇਸ ਲੋਕ ਚ ਜਿਹੜੀ ਸੋਭਾ ਹੁੰਦੀ ਹੈ ਪਰਲੋਕ ਚ ਵੀ ਉਹਦੀ ਸੋਭਾ ਹੁੰਦੀ ਹੈ ਇਹ ਦੋਵੇਂ ਸਾਹਿਬ ਦਾ ਪਾਠ ਹੈ ਸੋ ਸੋਭਾ ਦੂ ਹੋਏ ਅੰਮ੍ਰਿਤਸਰ ਵਾਲੇ ਪਾਠ ਕਰਦੇ ਸੋ ਸੋ ਭਾਦੂ ਹੋਏ ਸੋ ਸੋ ਉਹ ਪੁਰਖ ਭਾਦੂ ਭਗਤ ਹੁੰਦਾ ਹੈ ਕਲਿਆਣ ਨੂੰ ਪ੍ਰਾਪਤ ਹੁੰਦਾ ਹੈ ਦੋਨੇ ਸਾਹਿਬ ਦਾ ਪਾਠ ਸੋ ਸੋਭਾ ਦੂ ਹੋਏ ਦੂਣੀ ਸੋਭਾ ਵਾਲਾ ਦੋਹਾਂ ਲੋਕਾਂ ਦੀ ਸੋਭਾ ਵਾਲਾ ਹੁੰਦਾ ਹੈ ਮਣੀ ਮਿਟਾਏ ਜੀਵਤ ਮਰੈ ਬਜ਼ੁਰਗ ਫਰਮਾਉਂਦੇ ਹਨ ਇਹ ਪਾਠਾਂ ਚ ਬਦਲ ਕਿਉਂ ਪਏ ਜੀ ਪੰਡਿਤ ਵਿਦਵਾਨ ਲੋਕ ਜਿਹੜੇ ਸੀ ਨਾ ਇੱਥੇ ਅੰਮ੍ਰਿਤਸਰ ਸਾਹਿਬ ਚ ਗੁਰੂ ਕਲਗੀਧਰ ਨੇ ਅਰਥਾਂ ਪੜਾਏ ਸੀ ਦੋਨੇ ਸਾਹਿਬ ਵੀ ਉਹ ਵਿਦਵਾਨ ਲੋਕ ਆਪਣੀ ਮਨ ਮਰਜ਼ੀ ਦੇ ਪਾਠ ਤੇ ਅਰਥ ਕਰਨ ਲੱਗ ਗਏ ਇਸ ਪ੍ਰਕਾਰ ਫਰਕ ਪੈ ਗਿਆ ਸਮਝਣਾ ਮਣੀ ਮਿਟਾਏ ਜੀਵਤ ਮਰੈ ਮਣੀ ਮਿਟਾਏ ਜੀਵਤ ਮਰੈ ਜਿਹੜਾ ਭਾਈ ਮਨੌਤ ਨੂੰ ਅੰਦਰੋਂ ਜਿਹੜੀ ਮਣੀ ਹੈ ਹੰਕਾਰ ਦੀ ਮਨੌਤ ਇਸ ਮਨੌਤ ਨੂੰ ਹੰਗਤਾ ਦੇ ਨੂੰ ਮਣੀ ਮਿਟਾਏ ਇਹਨੂੰ ਮੇਟਣਾ ਕਰੇ ਮਨੌਤ ਨੂੰ ਜਿਹੜੀ ਦੇਹ ਅੰਦਰ ਮਨੌਤ ਹੈ ਜੀਵਤ ਮਰੈ ਜੀਵਤ ਭਾਵ ਤੋਂ ਮਰਨਾ ਕਰੇ ਗੁਰ ਪੂਰੇ ਉਪਦੇਸ਼ ਪੂਰਿਆਂ ਗੁਰਾਂ ਦਾ ਉਪਦੇਸ਼ ਇਸ ਪ੍ਰਕਾਰ ਧਾਰਨ ਕਰੇ ਮਨੁਆ ਜੀਤੈ ਹਰ ਮਿਲੈ ਮਨ ਦੇ ਤਾਂ ਹੀ ਜਿੱਤ ਲਵੇ ਸਾਧ ਸੰਗਤ ਜੀ ਉਹਨਾਂ ਨੂੰ ਹਰੀ ਅਕਾਲ ਪੁਰਖ ਮਿਲ ਜਾਂਦਾ ਹੈ ਇਹ ਸੂਰਤਨ ਵੇਸ ਉਹਦਾ ਸੂਰਮਿਆਂ ਵਾਲਾ ਲਿਬਾਸ ਸਮਝੋ ਉਹ ਬਹਾਦਰ ਹੈ ਸੂਰਮਤਾਈ ਵਾਲੇ ਵੇਸ ਵਾਲਾ ਹੈ ਬਾਕੀ ਸਭ ਕਹਿ ਰਹੀ ਹਨ ਜਿਨ੍ਹਾਂ ਨੂੰ ਮਨ ਨੂੰ ਨੀ ਜਿੱਤਿਆ ਹਰੀ ਨਾਲ ਨੀ ਮਿਲਿਆ ਉਹ ਕਹਿ ਰਹੀ ਹੈ ਸੂਰਮਤਾਈ ਦਾ ਵੇਸ ਲਵਾਸ ਉਸ ਮਹਾਂਪੁਰਖ ਦਾ ਹੈ ਅਣਾ ਕੋ ਜਾਣੇ ਆਪਣੋ ਅਣਾ ਕੋ ਨਾ ਕੋਈ ਸਮਝੇ ਭਾਈ ਆਪਣਾ ਦੁਨੀਆਂ ਦੇ ਅੰਦਰ ਇਹ ਟੇਕ ਆਧਾਰ ਅਕਾਲ ਪੁਰਖ ਦੀ ਟੇਕ ਸਰੀਰ ਕਰਕੇ ਰੱਖੇ ਮਨ ਕਰਕੇ ਵੀ ਇੱਕ ਵਾਹਿਗੁਰੂ ਦਾ ਆਧਾਰ ਆਸਰਾ ਰੱਖੇ ਰਹਿਣ ਦਿਨ ਸਿਮਰਤ ਰਹੇ ਰਾਤ ਨੂੰ ਵੀ ਮਾੜਾ ਦਾ ਭਜਨ ਕਰਦਾ ਰਹੇ ਦਿਨੇ ਵੀ ਸਿਮਰਦਾ ਰਹੇ ਰਾਤੀ ਦਿਨ ਸਹੇਲੀਆਂ ਪਰਮੇਸ਼ੁਰ ਦਾ ਨਾਮ ਜਪਣੇ ਕਰਕੇ ਸੋ ਪ੍ਰਭ ਪੁਰਖ ਅਪਾਰ ਸੋ ਤਤ ਪਦ ਦਾ ਲੱਖ ਅਰਥ ਪ੍ਰਭੂ ਸਮਰੱਥ ਹੈ ਅਤੇ ਪੂਰਨ ਸਾਰਿਆਂ ਥਾਵਾਂ ਚ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਰੇਣ ਸਗਲੇ ਪ੍ਰਭੂ ਪੂਰਨ ਪੁਰਖ ਅਪਾਰ ਦਾ ਰੂਪ ਹੋ ਜਾਂਦਾ ਹੈ ਰੇਣ ਸਗਲ ਇਹ ਮਨ ਕਰੈ ਇਸ ਮਨ ਨੂੰ ਸਾਰਿਆਂ ਦੇ ਚਰਨਾਂ ਦੀ ਧੂੜ ਬਣਾ ਦੇਵੇ ਇਹੂ ਕਰਮ ਕਮਾਏ ਜੇ ਕੰਮ ਕਮਾਉਣਾ ਤੇ ਕਮਾਈ ਕਮਾਵੇ ਇਸ ਕਮਾਈ ਕਰਕੇ ਸਭ ਸਫਲਤਾ ਹੋਵੇਗੀ ਹੁਕਮੈ ਬੂਝੈ ਸਦਾ ਸੁਖ ਵਾਹਿਗੁਰੂ ਦੇ ਹੁਕਮ ਨੂੰ ਬੁੱਝਣਾ ਕਰੇ ਗੁਰਾਂ ਦੁਆਰਾ ਸਦਾ ਸੁਖ ਦੀ ਪ੍ਰਾਪਤੀ ਹੋਵੇਗੀ ਇੱਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀ ਆ ਬੁਝਾਏ ਜੀ ਉਹ ਨਾਨਕ ਲਿਖਿਆ ਪਾ ਜੋ ਲਿਖਿਆ ਨਾ ਵੇਦ ਸ਼ਾਸਤਰਾਂ ਨੇ ਕਿ ਮਨੁੱਖਾ ਜਨਮ ਜਿਹੜਾ ਹੈ ਪਰਮੇਸ਼ੁਰ ਦੀ ਪ੍ਰਾਪਤੀ ਦਾ ਸਾਧਨ ਹੈ ਇਹ ਲਿਖਿਆ ਹੋਇਆ ਫਲ ਪਾ ਲਵੇਗਾ ਜਿਨ੍ਹਾਂ ਨੇ ਗੁਰਾਂ ਦੇ ਉਦੇਸ਼ ਨੂੰ ਹਿਰਦੇ ਚ ਲਿਖਿਆ ਹੈ ਪ੍ਰੇਮ ਰੂਪੀ ਕਲਮ ਦੁਆਰਾ ਰੀਏ ਰੂਪੀ ਕਾਗਜ਼ ਤੇ ਉਹ ਲਿਖਿਆ ਕਿ ਇਸ ਪੁਰਖ ਨੂੰ ਪਰਮੇਸ਼ੁਰ ਦੀ ਪ੍ਰਾਪਤੀ ਹੋਵੇਗੀ ਉਹ ਸਾਰਿਆਂ ਨੂੰ ਪ੍ਰਾਪਤ ਹੋ ਜਾਏਗਾ ਆਨੰਦ ਸਲੋਕ ਤਨ ਮਨ ਧਨ ਅਰਪੋ ਤਿਸੈ ਇਹ ਭਾਈ ਸਤਿਗੁਰਾਂ ਦੇ ਤਾਂ ਹੀ ਆਪਣਾ ਤਨ ਵੀ ਤੇ ਮਨ ਵੀ ਮਨ ਦੀ ਮਨੌਤ ਛੱਡਣੀ ਤਨ ਸੇਵਾ ਚ ਲਾਉਣਾ ਧਨ ਸੇਵਾ ਚ ਲਾਉਣਾ ਇਹਨੂੰ ਅਰਪਣਾ ਕਰੋ ਪ੍ਰਭੂ ਮਿਲਾਵੇ ਜੋ ਸਾਡੇ ਭਾਈ ਪ੍ਰਭੂ ਅਕਾਲ ਪੁਰਖ ਦੇ ਨਾਲ ਮੇਲ ਦੇਵੇ ਨਾਨਕ ਭਰਮ ਭਉ ਕਾਟੀ ਸਤਿਗੁਰੂ ਸਾਹਿਬ ਜੀ ਕਹਿੰਦੇ ਸਤਿਗੁਰੂ ਭਰਮ ਤੇ ਭਉ ਨੂੰ ਪੰਜ ਪ੍ਰਕਾਰ ਦੇ ਭਉ ਨੂੰ ਭਰਮ ਨੂੰ ਤੇ ਸੱਤ ਪ੍ਰਕਾਰ ਦੇ ਭਉ ਨੂੰ ਕੱਟ ਦਿੰਦੇ ਹੈ ਚੁੱਕੈ ਜਮ ਕੀ ਜੋ ਜਿਹੜੀ ਜਮਾਂ ਦਾ ਜੋਣਾ ਤਾੜ ਰੱਖਣੀ ਨਾ ਜਮਾਂ ਨੂੰ ਪਕੜ ਲੈਣਾ ਵੀ ਹੁਣ ਛੱਡਣਾ ਨੀ ਇਹਨੂੰ ਸੋ ਉਹ ਜਮਾਂ ਦੀ ਧੁਤੁਖੀ ਜੋ ਜਿਹੜੀ ਤਾੜ ਹੈ ਉਹਨਾਂ ਦੀ ਚੱਕੀ ਜਾਂਦੀ ਹੈ ਪੌੜੀ ਤੱਤਾ ਤਾਸਿਓ ਪ੍ਰੀਤ ਕਰ ਹਜ਼ੂਰ ਕਹਿੰਦੇ ਤੁਸ ਵਾਹਿਗੁਰੂ ਨਾਲ ਹੀ ਪਿਆਰਿਆ ਪ੍ਰੀਤੀ ਕਰ ਹੁਣ ਨਿਧ ਗੋਬਿੰਦ ਰਾਜ ਜੋ ਗੁਰਾਂ ਦਾ ਸਮੁੰਦਰ ਹੈ ਗੋਬਿੰਦ ਤੁਸੀਂ ਰੱਖਿਆ ਕਰਨ ਵਾਲਾ ਸਾਰਿਆਂ ਦਾ ਰਾਜਾ ਰੂਪ ਪ੍ਰਕਾਸ਼ ਰੂਪ ਹੈ ਫਲ ਪਾਵੇ ਮਨ ਬਾਝ ਕੇ ਜੋ ਮਨ ਚ ਬਾਝ ਕੇ ਇੱਛਾ ਕਰੇਗਾ ਸਾਰੇ ਫਲ ਪਾ ਲਏਗਾ ਤਪਤ ਸਵਾਰੀ
ਵਿਛੋੜੇ ਦੀ ਤਪ ਤੋਂ ਹੈ, ਕ੍ਰਿਸ਼ਨਾ ਦੀ ਤਪ ਤੋਂ ਹੈ, ਈਰਖਾ ਦੀ ਤਪ ਤੋਂ ਹੈ, ਉਹ ਸਾਰੀ ਤੇਰੀ ਚਲੀ ਜਾਵੇਗੀ। ਰਾਸ ਮਿਟੈ ਜਮ ਪੰਥ ਕੀ, ਜਮਾਂ ਦੇ ਰਾਹ ਦਾ ਜਿਹੜਾ ਡਰ ਹੈ ਤੇਰਾ, ਉਹ ਵੀ ਡਰੀ ਵੀ ਤੇਰੀ ਮਿਟ ਜਾਏਗੀ। ਜਾਸ ਬਸੈ ਮਨ ਨਾ, ਜਿਹਨਾਂ ਦੇ ਮਨ ਚ ਪਰਮੇਸ਼ਰ ਦਾ ਅੰਮ੍ਰਿਤ ਨਾਮ ਬਸ ਜਾਏਗਾ। ਗਤ ਪਾਵ ਹੈ ਮਤ ਹੋਏ ਪ੍ਰਗਾ, ਮੁਕਤੀ ਵੀ ਪਾ ਲਏਗਾ, ਤੇਰੀ ਮਤੀ ਚ ਆਤਮ ਸਰੂਪ ਦਾ ਨਿਰਾਵਰਨ ਪ੍ਰਕਾਸ਼ ਹੋ ਜਾਏਗਾ। ਮਹਿਲੀ ਪਾਵ ਹੈ ਠਾ, ਦੂਜਾ ਵਕਤ ਵੀ ਮਹੱਲੇ ਚ ਤੂੰ ਥਾਂ ਪਾ ਲਵੇਗਾ। ਸਾਹੂ ਸੰਗ ਨਾ ਧਨ ਚੱਲੇ, ਉਹ ਤੁਸ ਪ੍ਰਲੋਕ ਰੂਪੇ ਮਹਲਾ ਵਿੱਚ ਇਹ ਧਨ ਨੀ ਤੇਰਾ ਨਾਲ ਚੱਲੇਗਾ। ਤੁਥੇ ਕਰੇ ਜੋਵਨ ਨਹਿਰਾ, ਘਰ ਨਾਲ ਜਾਣਾ ਹੈ, ਨਾ ਜਵਾਨੀ ਜਾਣੀ ਹੈ, ਨਾ ਰਾਜ ਜਾਣਾ ਹੈ ਤੇਰਾ। ਸੰਤ ਸੰਗ ਸਿਮਰਤ ਰਹੋ, ਜੇ ਭਾਗ ਤੇਰੇ ਚੰਗੇ ਸੰਗਤ ਨਾਲ ਮਿਲ ਕੇ ਵਾਹਿਗੁਰੂ ਦਾ ਸਿਮਰਨ ਕਰਦਾ ਰਹੋ। ਇਹ ਤੁਹਾਰ ਹੈ ਕਾਰਿਆ, ਤੇਰੇ ਕੰਮ ਆਵੇਗਾ ਪ੍ਰਲੋਕ ਵਿੱਚ। ਤਾਤਾ ਕਸ਼ੂ ਨਾ ਹੋਈ ਹੈ, ਖਾਹਿਸ਼ ਨੀ ਕਿਸੇ ਪ੍ਰਕਾਰ ਦੀ ਹੋਵੇਗੀ, ਤਾਤਾ ਤਰਸਣਾ ਨੀ ਕਿਸੇ ਪ੍ਰਕਾਰ ਦਾ ਹੋਵੇਗਾ, ਤੱਤਾ ਨੀ ਹੋਵੇਗਾ ਕਿਸੇ ਪ੍ਰਕਾਰ। ਤਾਤ ਖਾਹਿਸ਼ ਦੇ ਸਹਿਤ ਹੋ ਕੇ ਕਿਸੇ ਦੇ ਪਦਾਰਥ ਨੂੰ ਵੇਖ ਕੇ ਸੜਦੇ ਰਹਿਣਾ, ਇਹ ਸਾੜ ਵੀ ਤੈਨੂੰ ਹੋਵੇਗੀ। ਜਿਸ ਦੇ ਅੰਦਰ ਤਾਤ ਪੜਾਈ ਹੋਵੇ ਤਿਸਦਾ ਕਦੇ ਨਾ ਹੋਵੇ ਭਲਾ। ਸੋ ਤਾਤਾ ਕਿਸੇ ਪ੍ਰਕਾਰ ਤੱਤਾ ਨਰਕ ਚ ਪੈ ਕੇ ਗਰਭ ਚ ਪੈਣ ਰੂਪ, ਤੱਤਾ ਨੀ ਕਿਸੇ ਪ੍ਰਕਾਰ ਦੁਖੀ ਨੀ ਹੋਵੇਗਾ। ਜੋ ਤਾਪ ਨਿਵਾਰੈ ਆਪ, ਜੇ ਮਹਾਰਾਜ ਸਾਹਿਬ ਆਪ ਆਦੀ ਵਿਆਦੀ ਉਪਾਧੀ ਰੂਪ ਤੇਰੇ ਤਾਪਾਂ ਨੂੰ ਮੇਟ ਦੇਵੇ। ਪ੍ਰਣ ਪਾਲੈ ਨਾਨਕ ਹਵੈ, ਸਤਿਗੁਰੂ ਜੀ ਕਹਿੰਦੇ ਹਵਾ ਤਮਾਮ ਦੇ ਪ੍ਰਤੀ ਤਾਈ ਉਹ ਪਾਲਣਾ ਕਰਦਾ ਹੈ। ਆਪ ਹੈ ਮਾਈ ਬਾਪ, ਆਪ ਹੀ ਮਾਂ ਰੂਪ ਹੈ, ਆਪ ਹੀ ਬਾਪੂ ਹੈ, ਹਰ ਆਪੇ ਮਾਤਾ ਆਪੇ ਪਿਤਾ ਜਿਨ ਜੀ ਉਪਾਏ ਜਗ ਦਿਖਾਇਆ। ਸੋ ਮਾਈ ਉਪਾਦਾਨ ਕਾਰਨ ਹੁੰਦੀ ਹੈ, ਬਾਪ ਨਿਮਿਤ ਕਾਰਨ ਹੁੰਦਾ ਹੈ, ਉਹ ਈਸ਼ਵਰ ਆਪ ਹੀ ਨਿਮਿਤ ਉਪਾਦਾਨ ਕਾਰਨ ਹੈ। ਮੱਕੜੀ ਦੇ ਜਾਲੇ ਪੈਦਾ ਕਰਨ ਵਾਂਗੂ ਆਪ ਹੀ ਪਰਮੇਸ਼ਵਰ ਹੈ, ਹਰ ਆਪੇ ਮਾਤਾ ਆਪੇ ਪਿਤਾ ਰੂਪ ਹੈ, ਉਹ ਆਪ ਕਿਰਪਾ ਕਰਕੇ ਰੱਖਿਆ ਕਰਨ ਵਾਲਾ ਹੈ। ਤਾਤਾ ਕਸ਼ੂ ਨਾ ਹੋਈ ਹੈ, ਜੋ ਤਾਪ ਨਿਵਾਰ ਹੈ ਆਪ, ਸਲੋਕ ਸਾਡੀ ਬਹੁ ਵਿਧ ਕਾਲ ਤੇ ਸਤਿਗੁਰੂ ਜੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਆਪ ਅੰਮ੍ਰਿਤ ਰੂਪ ਬਾਣੀ ਬਾਵਨ ਅੱਖਰੀ ਜੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੀਆਂ ਦੇ ਸਾਰਿਆਂ ਦੁੱਖਾਂ ਕਲੇਸ਼ਾਂ ਨੂੰ ਮੇਟਣ ਵਾਸਤੇ ਬ੍ਰਹਮ ਗਿਆਨ ਦੀ ਬਖਸ਼ਿਸ਼ ਵਾਸਤੇ ਪੂਰਨ ਬ੍ਰਹਮ ਵਿਦਿਆ ਦੇ ਜਿੰਨੇ ਅੰਗ ਹੈ ਸਾਰੇ ਇਸ ਵਿੱਚ ਕਥਨ ਕੀਤੇ ਹਨ ਸਤਿਗੁਰਾਂ ਨੇ। ਕੱਲ ਮਹਾਰਾਜ ਸਾਹਿਬ ਜੀ ਨੇ ਤੱਤੇ ਅੱਖਰ ਦੁਆਰਾ ਉਪਦੇਸ਼ ਬਖਸ਼ਿਆ ਹੈ, ਅੱਜ ਥੱਥੇ ਦੁਆਰਾ ਮਹਾਰਾਜ ਸਾਹਿਬ ਸਿੱਖਿਆ ਦੇਣ ਲੱਗੇ ਹਨ। ਸਲੋਕ ਥਾਕੇ ਬਹੁ ਵਿਧ ਕਾਲ ਤੇ, ਬਹੁਤ ਦੇ ਅਨੁਸਾਰ ਕੋਈ ਖੇਤੀ ਵਾਹ ਕਰਕੇ, ਕੋਈ ਵਪਾਰ ਕਰਕੇ, ਕੋਈ ਦੁਕਾਨ ਕਰਕੇ, ਕੋਈ ਸੁਦਾਗਰੀ ਕਰਕੇ, ਤਾਂ ਬਹੁਤ ਵਿਧੀਆਂ ਪੂਰਵਕ ਕਾਲ ਤੇ ਕਮਾਈਆਂ ਕਰ ਕਰਕੇ ਜੀ ਜੰਤ ਜਿੰਨੇ ਥੱਕ ਚੁੱਕੇ ਹਨ। ਤ੍ਰਿਪਤ ਨਾ ਤ੍ਰਿਸ਼ਨਾ ਲਾਥ, ਜਿੰਨੀ ਇੱਛਾ ਮਾਇਆ ਓਨੀ ਨੀ ਪ੍ਰਾਪਤ ਹੁੰਦੀ ਅਤੇ ਤ੍ਰਿਪਤ ਨੀ ਹੁੰਦੀ। ਜਿੰਨੀ ਪਹਿਲਾਂ ਵਾਸ਼ਨਾ ਹੁੰਦੀ ਹੈ ਓਨੀ ਜਦੋਂ ਪ੍ਰਾਪਤ ਹੋ ਜਾਵੇ ਫਿਰ ਵੀ ਉਹਦੇ ਚ ਤ੍ਰਿਪਤੀ ਨਹੀਂ ਆਉਂਦੀ, ਫਿਰ ਕ੍ਰਿਸ਼ਨਾ ਇਦੋਂ ਬਹੁਤ ਹੀ ਕੋਟ ਜੋਰੇ ਲਾਹ ਕਰੋਰੇ ਮਨ ਨਾ ਹੋ ਰੇ ਪਰੇ ਪਰੇ ਬੋਲੂਗੀ ਹੈ, ਤ੍ਰਿਪਤੀ ਨਹੀਂ ਆਉਂਦੀ ਕ੍ਰਿਸ਼ਨਾਲੂ ਪੁਰਖ ਨੂੰ, ਤੇ ਕ੍ਰਿਸ਼ਨਾ ਨਿਵਰਤ ਨਹੀਂ ਹੁੰਦੀ ਪੂਰੀ, ਭਾਵੇਂ ਕੋਟ ਜੋੜੇ ਲਾਹ ਕਰੋੜੇ ਪਰੇ ਪਰੇ ਬੋਲੂਗੀ ਹੈ ਹਾਲਤ ਰਹਿੰਦੀ ਹੈ, ਨਾ ਰਜਦਾ ਮਨ ਤੇ ਨਾ ਕ੍ਰਿਸ਼ਨਾ ਲੈਂਦੀ ਹੈ ਨਿਵਰਤ ਹੁੰਦੀ ਹੈ। ਸੰਚ ਸੰਚ ਸਾਕਤ ਮੂਏ, ਕਰਕੇ ਸਾਕਤ ਪੁਰਖ ਜਿਹੜੇ ਇਸ ਮਾਇਆ ਨੂੰ ਦੇਖ ਲੋ, ਚਾਲੀ ਗੰਜ ਜੋੜੇ ਨੇ ਰੱਖੇ ਹੋਏ ਮਾਨ, ਚਾਲੀ ਗੰਜ ਕਾਰੂਨ ਹਾਰੂਨ ਜੋੜੇ ਸਨ, ਪੰਤਾਲੀ ਗੰਜ ਕਾਲੂਨ ਜੋੜਨਾ ਕੀਤੇ, ਉਹਨੇ ਤੇ ਕਬਰਾਂ ਪੱਟ ਮੰਗਾਈਆਂ ਕੀਤੇ ਜਮਕੇ ਮਾਲ, ਕਬਰਾਂ ਚੋਂ ਪੱਟ ਪੱਟ ਕੇ ਵੀ ਮੁਰਦਿਆਂ ਦੇ ਮੂੰਹਾਂ ਚੋਂ ਰੁਪਏ ਕੱਢ ਲਏ ਸਨ ਕਾਰੂ ਬਾਦਸ਼ਾਹ ਨੇ। ਇਸ ਪ੍ਰਕਾਰ ਸੰਚ ਇਕੱਤਰ ਕਰਕੇ
ਇਕੱਠੀ ਕਰ ਕਰਕੇ ਸਾਧਕ ਸ਼ਕਤੀ ਦੇ ਉਪਾਸ਼ਕ ਲੋਕ ਜਿਹੜੇ ਕਠੋਰ ਚਿੱਤੇ ਮਰ ਗਏ ਹਨ। ਨਾਨਕ ਮਾਇਆ ਨਾ ਸਾਸ, ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜੀ ਮਾਇਆ ਹੈ ਇਹ ਸਾਸ ਨਹੀਂ ਜਾਂਦੀ ਕਿਸੇ ਦੇ। ਪੌੜੀ ਥੱਥਾ ਥਿਰਕੂ ਨਹੀਂ, ਥੱਥੇ ਅੱਖਰ ਦੁਆਰਾ ਹਜ਼ੂਰ ਫਰਮਾਉਂਦੇ ਕੋਈ ਇਸਤ ਰਹਿਣ ਵਾਲਾ ਨਹੀਂ ਹੈ ਸੰਸਾਰ ਦੇ ਵਿੱਚ। ਪਾਏ ਪਸਾਰ ਹੋ ਪਾਏ, ਭਾਈ ਪੈਰ ਪਸਾਰਦੇ ਹੋ, ਕਿਉਂ ਬਾਈ ਫਲਾਵਟ ਚ ਪੈਨੇ ਹੋ। ਅਨਕ ਬੰਚ ਬਲ ਛਲ ਕਰੋ, ਅਨੇਕ ਬੰਚ ਠੱਗੀਆਂ ਮਾਰ ਮਾਰ ਕੇ ਬਲ ਫਰੇਬ ਕਰਕੇ ਛਲ ਕਰਦੇ ਰਹਿੰਦੇ ਹੋ। ਬੰਚ ਸ਼ਬਦ ਦਮਨੇ ਸਾਹਿਬ ਵਿਚ ਵੀ ਬੰਚੀ ਸ਼ਬਦ ਆਇਆ ਹੈ ਅਤੇ ਕਰਤਾਰਪੁਰ ਸਾਹਿਬ ਚ ਵੀ ਬੰਚੀ ਸ਼ਬਦ ਆਇਆ ਹੈ। ਜਿਹੜੀਆਂ ਪ੍ਰਚਲਿਤ ਬੀੜਾਂ ਉਹਨਾਂ ਚ ਬੰਚ ਸ਼ਬਦ ਆਉਂਦਾ ਬਹੁਤ ਥਾਈ। ਉਹ ਬੰਚ ਸ਼ਬਦ ਦਮਨਵੇਂ ਤੇ ਕਰਤਾਰਪੁਰ ਆਦਿ ਚ ਗੁਰੂ ਸਾਹਿਬ ਨੇ ਇਹੋ ਵਰਤਿਆ ਹੈ, ਇਸ ਕਰਕੇ ਬੰਚ ਸ਼ਬਦ ਦੀ ਮੁੱਖ ਸਮਝਣਾ। ਅਨਕ ਬੰਚ ਬਲ ਛਲ ਕਰੋ, ਅਨੇਕਾਂ ਬੰਚ ਠੱਗੀਆਂ ਕਰੋ, ਬਲ ਕਰੋ, ਕਿਸੇ ਨਾਲ ਜ਼ੋਰ ਕਰਕੇ ਖੋਹ ਲੈਣਾ, ਕਿਸੇ ਨਾਲ ਬਲ ਪਾ ਕੇ ਛਲ ਕਰ ਲੈਣਾ, ਇਸ ਪ੍ਰਕਾਰ ਦੇ ਕਰੋ। ਬੰਸ਼ ਪਾਠ ਜਿੱਥੇ ਹੁੰਦਾ ਹੈ ਉੱਥੇ ਬੰਸ਼ ਨਾ ਇੱਛਾ ਦਾ ਹੈ, ਅਨੇਕ ਪ੍ਰਕਾਰ ਦੀਆਂ ਬੰਸ਼ਾ ਕਰਕੇ ਇੱਛਾ ਕਰਕੇ ਕਿਸੇ ਨੂੰ ਬਲ ਧੱਕੇ ਨਾਲ ਖੋਹ ਲੈਂਦੇ ਹੋ, ਕਿਸੇ ਨੂੰ ਜ਼ੋਰ ਜ਼ੋਰ, ਕਿਸੇ ਨੂੰ ਹੱਥ ਜੋੜ ਜੋੜ ਕੇ, ਕਿਸੇ ਦੇ ਅੱਗੇ ਜ਼ੋਰ ਦਿਖਾ ਦਿਖਾ ਕੇ ਇਉਂ ਧਨ ਕਤਲ ਕਰਦੇ ਹੋ, ਬਲ ਫਰੇਮ ਕਰਦੇ ਹੋ, ਛਲ ਕਰਦੇ ਹੋ ਅਨੇਕ ਪ੍ਰਕਾਰ ਦੇ। ਮਾਇਆ ਏਕ ਉਪਾਅ, ਸਾਰਾ ਉਪਾਅ ਇੱਕ ਮਾਇਆ ਵਾਸਤੇ ਹੀ ਹੈ, ਤੁਹਾਡਾ ਜਿਤਨਾ ਕਰ ਰਹੇ ਹੋ। ਥੈਲੀ ਸੰਚ ਹੋ ਸ਼੍ਰਮ ਕਰੋ, ਜੇ ਕਰਕੇ ਬਾਈ ਪਲਾ ਦੀ ਥੈਲੀ 500 ਦੀ ਬਣਾ ਲਈ ਅਤੇ ਇਸ ਪ੍ਰਕਾਰ ਫਿਰ ਥੈਲੀਆਂ ਇਕੱਠੀਆਂ ਕਰਕੇ ਲੱਖਾਂ ਰੁਪਏ ਕਰ ਲਏ, ਸੰਚੋ ਇਕੱਤਰ ਕਰ ਕਰਕੇ ਸਰਮ ਥਕਾਵਟਾਂ ਕਰਦੇ ਹੋ, ਬਹੁਤ ਸਾਰੇ ਥੱਕ ਜਾਂਦੇ ਹੋ, ਯਤਨ ਕਰਦੇ ਰਹਿੰਦੇ ਹੋ। ਥਾਕ ਪਰਹੂ ਗਾਵਾ, ਫਿਰ ਸੰਜ ਪੁਰਖੋ ਥੱਕ ਪਾਉਂਗੇ, ਪਦਾਰਥ ਨਾਲ ਨਹੀਂ ਜਾਵੇਗਾ ਅੰਤ ਨੂੰ। ਮਨ ਕਾ ਕਾਮਨਾ ਆਵਈ, ਇਸ ਮਨ ਦੇ ਜੀਵ ਦੇ ਜਦੋਂ ਪ੍ਰਲੋਕ ਨੂੰ ਜਾਣ ਲੱਗਾ ਇਹ ਕੰਮ ਨਹੀਂ ਪਦਾਰਥ ਆਵੇਗਾ। ਅੰਤ ਅਵਸਰ ਬਾਅਦ, ਜਦੋਂ ਅੰਤ ਦਾ ਅਵਸਰ ਦਿਨ ਹੋਇਆ ਜਾਣ ਦੇਣਾ, ਜਦੋਂ ਅੰਤ ਦੇ ਵੇਲੇ ਦਾ ਦਿਨ ਆ ਗਿਆ, ਅੰਤ ਦੀ ਵਾਰੀ ਵੇਲੇ ਉਹ ਦਿਨ ਆਇਆ ਜਿਹੜਾ ਅਖੀਰ ਦਾ ਓੜਕਾ ਤਨਸਾਹਿਆ ਬਣਜਾਰਿਆ ਮਿੱਤਰਾ, ਜਦੋਂ ਸਾਹਾਂ ਦੇ ਓੜਕ ਵਾਲਾ ਦਿਨ ਆ ਗਿਆ, ਇਸ ਮਨੁੱਖਾ ਜਨਮ ਦੀ ਵਾਰੀ ਦਾ ਜਦੋਂ ਅੰਤ ਆ ਗਿਆ, ਉਸ ਅਸਲ ਵੇਲੇ ਕੋਈ ਇਸ ਜੀਵ ਦੇ ਮਨ ਦੇ ਕੰਮ ਨਹੀਂ ਆਵੇਗਾ। ਖਿਤ ਪਾਵਹੁ ਗੋਬਿੰਦ ਭਜਹੁ, ਸਾਨੂੰ ਚਾਹੀਦਾ ਹੈ ਜੇ ਇਸਤੀ ਪਾਉਣਾ ਚਾਹੁੰਦੇ ਹੋ ਤਾਂ ਗੋਬਿੰਦ ਪਰਮੇਸ਼ਵਰ ਦਾ ਸਿਮਰਨ ਭਜਨ ਕਰੋ। ਸੰਤ ਹੈ ਕੀ ਸਿੱਖ ਲੇ, ਸਮੁੱਚਿਤ ਜਿਨ੍ਹਾਂ ਨੂੰ ਸਾਸ ਗ੍ਰਾਸ ਨਹੀਂ ਵਿਸਰਦਾ ਉਹਨਾਂ ਬਜ਼ੁਰਗਾਂ ਦੀ ਸਿੱਖਿਆ ਲੈਣਾ ਕਰੋ। ਪ੍ਰੀਤ ਕਰੋ ਸਦ ਏਕ ਸੇਵ, ਸਦਾ ਵਾਤ ਇੱਕ ਪਰਮੇਸ਼ੁਰ ਦੇ ਨਾਲ ਹੀ ਭਾਈ ਪ੍ਰੀਤੀ ਕਰਨਾ ਕਰੋ। ਯਾ ਸਾਚਾ ਅਸਲੇ, ਸੱਚਾ ਪ੍ਰੇਮ ਹੈ ਤੁਹਾਡਾ, ਲੋਕ ਪ੍ਰਲੋਕ ਚ ਮਿਲੇਗਾ ਮਹਾਰਾਜ ਦੇ ਨਾਲ ਪ੍ਰੇਮ ਕੀਤਾ ਹੋਇਆ, ਹੋਰ ਝੂਠੇ ਪ੍ਰੇਮ ਇੱਥੇ ਛੱਡ ਜਾਣਗੇ ਸਭ ਤੁਹਾਨੂੰ। ਕਾਰਨ ਕਰਨ ਕਰਾਵਲੋ, ਉਹ ਪਰਮੇਸ਼ੁਰ ਸਾਰਿਆਂ ਕਾਰਜਾਂ ਦੇ ਕਰਨ ਵਾਲਾ ਹੈ, ਜਿੰਨੇ ਕਾਰਨ ਮੰਨੇ ਹੈ ਦੁਨੀਆਂ ਦੇ ਅੰਦਰ, ਕਿਸੇ ਨੂੰ ਪਰਮਾਣੂ ਮੰਨੇ ਹੈ, ਕਿਸੇ ਨੂੰ ਪੰਜ ਤੱਤ ਮੰਨੇ ਹੈ, ਕਿਸੇ ਨੂੰ ਸੂਖਮ ਤੱਤ ਮੰਨੇ ਹੈ, ਕਿਸੇ ਨੂੰ ਕਾਲ ਮੰਨਿਆ ਹੈ, ਕਿਸੇ ਨੂੰ ਕਰਮ ਮੰਨੇ ਹਨ, ਉਹ ਸਾਰਿਆਂ ਕਾਰਜਾਂ ਦੇ ਕਰਨ ਕਰਵਾਉਣ ਵਾਲਾ ਆਪ ਹੈ। ਸਭ ਵਿਦ ਏਕ ਹੈ, ਵੀ ਉਸ ਇੱਕ ਪਰਮੇਸ਼ੁਰ ਸੁਤੰਤਰ ਹੈ, ਉਹ ਅਧੀਨ ਨਹੀਂ ਕਰਮਾਂ ਦੇ ਜਾਲ ਦੇ, ਇੱਕ ਦੇ ਹੱਥ ਹੈ ਸਾਰੀ ਵਿਧੀ ਜਿਤਨੀ ਤਰੀਕੇ ਹੈ। ਜਿਤ ਜਿਤ ਲਾਭ ਹੋ ਤਿਤ ਤਿਤ ਲੱਗ ਹੈ, ਉਸਦੇ ਸਮੁੱਖ ਚਿੱਤ ਨੂੰ ਜੋੜ ਕੇ ਇਸ ਪ੍ਰਕਾਰ ਕਹੋ, ਕਿਸੇ ਅੰਤਰਯਾਮੀ ਜਿਸ ਜਿਸ ਪਾਸੇ ਸਾਨੂੰ ਜੇ ਸ਼ੁਭ ਚਿਤਵਣੀ ਚ ਪ੍ਰੇਰ ਕੇ ਲਾਓ ਤਾਂ ਅਸੀਂ ਸ਼ੁਭ ਚਿਤਵਣੀ ਚ ਉਸ ਪਾਸੇ ਲੱਗ ਜਾਂਦੇ ਹਾਂ। ਨਾਨਕ ਜੰਤ ਅਨਾਥ, ਅਸੀਂ ਮਹਾਰਾਜ ਜੰਤ ਅਨਾਥ ਯਤੀਮ ਹਾਂ, ਅਸੀਂ ਪਰਾਧੀਨ ਹਾਂ ਸੱਚੇ ਪਾਤਸ਼ਾਹ, ਅਵਿਦਿਆ ਦੇ ਨਾਲ ਸਾਨੂੰ ਅਲਪੱਗ ਬਣਾ ਛੱਡਿਆ ਹੈ, ਇਸ ਪ੍ਰਕਾਰ ਦੀ ਹਾਲਤ ਹੈ ਸੱਚੇ ਪਾਤਸ਼ਾਹ, ਅਸੀਂ ਅਨਾਥ ਹੋ ਰਹੇ ਹਾਂ, ਸਾਡਾ ਕੋਈ ਸਵਾਮੀ ਨਹੀਂ ਆਪ ਤੋਂ ਬਿਨਾ। ਸਲੋਕ ਦਸ ਹੈ ਏਕ ਨਿਹਾਰਿਆ, ਵਾਹਿਗੁਰੂ ਦੇ ਪਿਆਰਿਆਂ ਦਾ ਭਰੋਸਾ ਦੱਸਦੇ ਹਨ ਇਸ ਸ਼ਬਦ ਵਿੱਚ, ਕਹਿੰਦੇ ਜੋ ਸਤਿਗੁਰਾਂ ਦੇ ਦਾਸ ਹੈ ਪਰਮੇਸ਼ੁਰ ਦੇ, ਉਹਨਾਂ ਨੇ ਇੱਕ ਅਦਵੈਤ ਰੂਪ ਪਰਮੇਸ਼ੁਰ ਨੂੰ ਵੇਖਣਾ ਕੀਤਾ ਹੈ।
ਸਭ ਕਛ ਦੇਵ ਲਹਾ ਉਹ ਜਾਣਦੇ ਆ ਸਾਰਿਆਂ ਨੂੰ ਜਾਨ ਕੋ ਦੇਤ ਅਜਾਨ ਕੋ ਦੇਤ ਜ਼ਮੀਨ ਕੋ ਦੇਤ ਜਮਾਨ ਕੋ ਦੇ ਹੈ ਸਭ ਕੁਛ ਸਾਰਿਆਂ ਨੂੰ ਦੇਣ ਵਾਲਾ ਉਹੀ ਪਰਮੇਸ਼ਵਰ ਹੈ ਸਾਸ ਸਾਸ ਸਿਮਰਤ ਰਹਿ ਉਹਦੇ ਸਵਾਸ ਦਾ ਜੋ ਸਵਾਸ ਰੂਪ ਬ੍ਰਹਮ ਹੈ ਉਹ ਸਹਿਜੇ ਸਾਹ ਰੂਪ ਪਰਮੇਸ਼ਵਰ ਨੂੰ ਆਉਂਦੇ ਜਾਂਦੇ ਸਵਾਸ ਪਰ ਸਵਾਸ ਨਾਲ ਸਿਮਰਦੇ ਰਹਿੰਦੇ ਹਨ ਨਾਨਕ ਦਰਸ ਆਧਾਰ ਉਹਨਾਂ ਨੂੰ ਮਹਾਰਾਜ ਦੇ ਦਰਸ਼ਨ ਦਾ ਆਸਰਾ ਹੈ ਗੁਰੂ ਸਾਹਿਬ ਜੀ ਕਹਿੰਦੇ ਹਨ ਪੌੜੀ ਦਦਾ ਦਾਤਾ ਏਕ ਹੈ ਪੌੜੀ ਸਲੋਕ ਦਾ ਹੀ ਟੀਕਾ ਕਰਦੇ ਹੋ ਚਾਰਦੇ ਕਿ ਦੱਦੇ ਅੱਖਰ ਦੁਆਰਾ ਕਹਿੰਦੇ ਹਨ ਦਾਤਾ ਦੇ ਦੇਣ ਵਾਲਾ ਵੱਡਾ ਦਾਤਾ ਪਹਿਲਾਂ ਤੂੰ ਇੱਕੋ ਪਰਮੇਸ਼ਵਰ ਹੀ ਹੈ ਸਭਨਾ ਜੀਆਂ ਕਾ ਇੱਕੋ ਦਾਤਾ ਸੋ ਮੈਂ ਵਿਸਰਨਾ ਜਾਈ ਹੋਰ ਸਭ ਮੰਗਤੇ ਹਨ ਸਭ ਕਹੋ ਦੇਵ ਲੁਹਾਰ ਸਾਰਿਆਂ ਤੋਂ ਉਹ ਦਾਤ ਦੇਣ ਵਾਲਾ ਹੈ ਪਰਮੇਸ਼ਵਰ ਦਿੰਦੇ ਟੋਟ ਨਾ ਆਵੇ ਦਾਤ ਦਿੰਦਿਆਂ ਹੋਇਆ ਟੋਟ ਘਾਟਾ ਨੀ ਕਿਸੇ ਪ੍ਰਕਾਰ ਦਾ ਉਹਦੇ ਖਜ਼ਾਨੇ ਚ ਆਉਂਦਾ ਅਗਣਿਤ ਭਰੇ ਭੰਡਾਰ ਭੰਡਾਰੇ ਬ੍ਰਹਿਮੰਡ ਖੰਡ ਜਿੰਨੇ ਸਾਰਿਆਂ ਵਿੱਚ ਮਹਾਰਾਜ ਸਾਹਿਬ ਜੀ ਨੇ ਸਭ ਦਾ ਪਹਿਲੋਂ ਦੇ ਤਾ ਰਿਜ਼ਕ ਸੰਭਾਹਾ ਪਿੱਛੋਂ ਦੇ ਤਾ ਜੰਤੋ ਕਹਾ ਅਨੇਕਾਂ ਭੰਡਾਰੇ ਭਰੇ ਹੋਏ ਹਨ ਅਗਣਿਤ ਭਰੇ ਭੰਡਾਰ ਗਿਣਤੀ ਤੋਂ ਰਹਿਤ ਭਗਤਾਂ ਦੇ ਹਿਰਦੇ ਗੁਣਾ ਰੂਪ ਦੇ ਰੂਪੀ ਪਦਾਰਥ ਨਾਲ ਭੰਡਾਰੇ ਭਰੇ ਹੋਏ ਹਨ ਨੈਣ ਹਾਰ ਸਦ ਜੀਵਨ ਹਾਰ ਉਹ ਦੇਣ ਵਾਲਾ ਦਾਤ ਦੇ ਤਾਈ ਸਦਾ ਜਿਉਣ ਵਾਲਾ ਹੈ ਉਹ ਸਦਾ ਚੇਤਨ ਸਰੂਪ ਹੈ ਮਰਨ ਵਾਲਾ ਨਹੀਂ ਹੈ ਮਨ ਮੂਰਖ ਕਿਉਂ ਤਾਹੇ ਵਿਸਾਰ ਮੂਰਖ ਮਨ ਉਸ ਵਾਹਿਗੁਰੂ ਨੂੰ ਤੂੰ ਕਿਉਂ ਭੁਲਾ ਛੱਡਿਆ ਹੈ ਦੋਸ਼ ਨਹੀਂ ਕਾਹੂ ਕਉ ਮੀਤਾ ਦੋਸ਼ ਕਿਸੇ ਨੂੰ ਦੇਣਾ ਯੋਗ ਨਹੀਂ ਹਜ਼ੂਰ ਫਰਮਾਉਂਦੇ ਹਨ ਮਾਇਆ ਮੋਹ ਬੰਦ ਪ੍ਰਭ ਕੀਤਾ ਮਾਇਆ ਦਾ ਮੋਹ ਹੀ ਇਹੋ ਜਿਹਾ ਕੀਤਾ ਇਸ ਨੂੰ ਬੰਧ ਪਾ ਲਿਆ ਸਾਰਿਆਂ ਦੇ ਤਾਈ ਕਿਉਂਕਿ ਆਪਦਾ ਨਿਗਮਾ ਮਨ ਮਾਇਆ ਦ੍ਰਪਿਆ ਮੇਰੀ ਮਾਇਆ ਬੜੀ ਦੁਸਰ ਹੈ ਕਠਨਾ ਉਹ ਕਿਹਾ ਭਗਵਾਨ ਨੇ ਇਸ ਕਰਕੇ ਇਹ ਇਸਦੇ ਤਾਈ ਮਹਾਰਾਜ ਮਾਇਆ ਜਿਹੜੀ ਇਹਨੂੰ ਆਪਦੀ ਨੂੰ ਆਪ ਹੀ ਸੰਭੋ ਵੱਧ ਆਪ ਬਚਨੀ ਤੁਹਾਡੇ ਬਚਨ ਹੈ ਕਿ ਮੇਰੀ ਮਾਇਆ ਬੜੀ ਦੁਸਰ ਹੈ ਕਠਨ ਤਰਨੀ ਇਹਨਾਂ ਬਚਨਾਂ ਕਰਕੇ ਕਿਸੇ ਤੋਂ ਤਰਿਆ ਨਹੀਂ ਜਾਂਦਾ ਇਸ ਮਾਇਆ ਤੋਂ ਆਪ ਕਿਰਪਾ ਕਰੋ ਸੱਚੇ ਪਾਤਸ਼ਾਹ ਮਾਇਆ ਮਾਇਆ ਮੋਹ ਬੰਧ ਪ੍ਰਭ ਕੀ ਮਾਇਆ ਦਾ ਜਿਹੜਾ ਮੋਹ ਹੈ ਬੰਧਨ ਆਪ ਹੀ ਪ੍ਰਭੂ ਤੇ ਪਾਤਸ਼ਾਹ ਹੈ ਵੀ ਮੇਰੀ ਮਾਇਆ ਨੂੰ ਕੋਈ ਤਰ ਨਹੀਂ ਸਕਦਾ ਕਿਉਂ ਜਿਹਨਾਂ ਤੇ ਕਿਰਪਾ ਕਰੇ ਭਾਵ ਭਗਤੀ ਬਖਸ਼ੇ ਉਹ ਉਦੋਂ ਸਕਦੇ ਹੈ ਬਾਕੀ ਸਾਰਿਆਂ ਮੋਹ ਜੇ ਉਹ ਵੱਜ ਜਾਂਦੇ ਹੈ ਇਹ ਆਪ ਹੀ ਤਾਂ ਜਗਤ ਨੂੰ ਪਰਖਣ ਵਾਸਤੇ ਵੀ ਵੇਖੀਏ ਮੇਰੇ ਵੱਲ ਆਉਂਦੇ ਕਿਹਦੇ ਵਿੱਚ ਜੁੜਦੇ ਹੈ ਇਹ ਬੰਧਨ ਬਣਾ ਛੱਡਿਆ ਹੈ ਦਰਦ ਨਿਵਾਰ ਹੈ ਜਾ ਕੇ ਆਪੇ ਮਹਾਰਾਜ ਇਲਾਜ ਕਰਨ ਵਾਲਾ ਫਿਰ ਜਿੱਥੇ ਤਾਂ ਇਹ ਵਿਆਹ ਲਾਈ ਹੋਈ ਹੈ ਜਿਹਨਾਂ ਦੇ ਵਿਦਿਆ ਦੀਆਂ ਦਰਦਾਂ ਪੀੜਾਂ ਆਪ ਹੀ ਸਿੱਧੇ ਪਾਤਸ਼ਾਹ ਨੇੜ ਦਿੰਦੇ ਹੋ ਨਾਨਕ ਤੇ ਗੁਰਮੁਖ ਧਰਾਪੇ ਗੁਰੂ ਸਾਹਿਬ ਜੀ ਕਹਿੰਦੇ ਤੇ ਉਹ ਮਹਾਂਪੁਰਖ ਧਰਾਪੇ ਤ੍ਰਿਪਤ ਹੋਏ ਰੱਜੇ ਆ ਪਦਾਰਥਾਂ ਨੂੰ ਪਾ ਕੇ ਅਤੇ ਉਹਨਾਂ ਦੀ ਤ੍ਰਿਸ਼ਨਾ ਮਿੱਟੀ ਹੈ ਉਹ ਤਾਂ ਗਰੀਬੀ ਚ ਵੀ ਇੰਨੇ ਖੁਸ਼ ਹੈ ਬਸ ਦਾ ਟੁੱਟੀ ਝੁੰਪੜੀ ਚੀਰ ਸਭ ਛਿੰਨਾ ਜਾਤ ਨਾ ਪਤਨ ਆਦੋ ਗਿਆਨ ਪ੍ਰਮਿੰਨਾ ਮਿੱਤਰ ਨੇ ਇਸਦਾ ਰੂਪ ਹਨ ਕੋਈ ਸਾਗ ਨਾ ਛਿੰਨਾ ਰਾਜਾ ਸਗਲੀ ਸ੍ਰਿਸ਼ਟ ਦਾ ਹਰ ਨਾਮ ਮਨ ਭਿੰਨਾ ਸੁਖੀ ਧੂੜ ਮਨ ਉਸਦੇ ਪਰ ਹੋਰ ਸੋ ਪ੍ਰਸੰਨਾ ਉਹ ਟੁੱਟੀਆਂ ਹੀ ਛਪੜੀਆਂ ਚ ਰਹਿ ਕੇ ਵੀ ਰੱਜੇ ਹੋਏ ਹਨ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਤ੍ਰਿਸ਼ਨਾ ਨਹੀਂ ਨਾਸ਼ ਕਰਦੀ ਕਿਉਂ ਉਹ ਗੁਰਮੁਖ ਰੱਜੇ ਹਨ ਜਿਨ੍ਹਾਂ ਚ ਆਪ ਨੇ ਕਿਰਪਾ ਦ੍ਰਿਸ਼ਟੀ ਕਰਕੇ ਪੀੜਾ ਅਵਿਗਿਆਰੀਆਂ ਮੇਰ ਦਿੱਤੀਆਂ ਹਨ ਸਲੋਕ ਤਰ ਜੀ ਅਰੇ ਇੱਕ ਟੇਕ ਤੂੰ ਹਜ਼ੂਰ ਫਰਮਾਉਂਦੇ ਨੇ ਜੀਵ ਤੂੰ ਇੱਕ ਪਰਮੇਸ਼ਵਰ ਦੀ ਓਟ ਹਿਰਦੇ ਚ ਰੱਖਣਾ ਕਰ ਨਾਹੇ ਬਿਡਾਨੀ ਆ ਜਿਹੜੀ ਬਗਾਨੀ ਕਿਸੇ ਦੇਵੀ ਦੇ ਉੱਤੇ ਕੋਹਨੇ ਦੀ ਕੋ ਬੰਨੇ ਦੀ ਕੋ ਪਹਾੜਾਂ ਵਾਲੀ ਦੀ ਰੱਖਦਾ ਹੈ ਇਹ ਸਾਰੀ ਬਗਾਨੀ ਆਸ ਲਾਵੇ ਅੰਦਰੋਂ ਨਾਨਕ ਨਾਮ ਤੇ ਆਈ ਹੈ ਪਰਮੇਸ਼ਵਰ ਦੇ ਨਾਮ ਨੂੰ ਸਤਿਗੁਰੂ ਸਾਹਿਬ ਜੀ ਕਹਿੰਦੇ ਧਿਆਉਣਾ ਕਰੀਏ ਕਾਰਜ ਆਵੇ ਰਾਸ ਸਾਹਮਣੇ ਬੈਠੇ ਕੀ ਗੱਲ ਹੈ ਕਰਨਾ ਕਾਰਜ ਆਵੇ ਰਾਸ ਤੇਰੇ ਕਾਰਜ ਸਾਰੇ ਰਾਸ ਸਚਾਈ ਚ ਆ ਜਾਣਗੇ ਪੌੜੀ ਧੱਦਾ ਧਾਵਤ ਤੋ ਮਿਟੈ ਕਹਿੰਦੇ ਜਿਹੜਾ ਮਨ ਧੋਂਦਾ ਫਿਰਦਾ ਵਾਸ਼ਨਾ ਕਰਕੇ ਦੌੜਦਾ ਰਹਿੰਦਾ ਹੈ ਦੌੜ ਇਹਦੀ ਐਡੀ ਤੇਜ਼ ਮੰਨੀ ਹੋਈ ਹੈ ਕਹਿੰਦੇ ਗੋਲੀ ਇੱਕ ਗਿਣਦਿਆਂ ਹੋਇਆ ਨਿਸ਼ਾਨੇ ਤੇ ਜਾ ਵੱਜਦੀ ਹੈ ਅਤੇ ਇਹਦੇ ਨਾਲ ਤੇਜ਼ ਸਾਧ ਸਿੰਘ ਜੀ ਅੱਖ ਦੀ ਨਿਗਾਹ ਜਿਹੜੀ ਜਿੱਥੇ ਜਾਣੀ ਦੀ ਜਦੋਂ ਖੁੱਲਦੀ ਹੈ
ਉਹ ਮਿੰਟ ਸਕਿੰਟ ਦੇ ਵਿੱਚ ਕਾਫੀ ਜਿੱਥੋਂ ਤੱਕ ਨਿਗਾਹ ਪੈਂਦੀ ਉੱਥੋਂ ਤੱਕ ਨਿਗਾਹ ਚਲੀ ਜਾਂਦੀ ਹੈ। ਨਿਗਾਹ ਨਾਲੋਂ ਸਾਧ ਸੰਗਤ ਜੀ ਤੇ ਚੱਲਣ ਵਾਲੀਆਂ ਸੂਰਜ ਦੀਆਂ ਕਿਰਨਾਂ ਮੰਨੀਆਂ। ਸੂਰਜ ਦੀਆਂ ਕਿਰਨਾਂ ਜਿਹੜੀਆਂ ਹੈਗੀਆਂ ਇਹ ਇੱਕ ਸਕਿੰਟ ਦੇ ਅੰਦਰ 5000 ਮੀਲ ਤੱਕ ਕਿਰਨ ਚਾਨਣ ਕਰਦੀ ਇੱਕਦਮ ਜੋ ਚੜ੍ਹਦਾ ਸੂਰਜ। ਏਡੀ ਤੇਜ਼ ਸੂਰਜ ਦੀ ਕਿਰਨ ਹੈ ਤੇ ਮਨ ਇੱਧਰੋਂ ਵੀ ਬਹੁਤ ਦੌੜਦਾ। ਮਨ ਦੀ ਦੌੜ ਵੀ ਸੂਰਜ ਦੀਆਂ ਕਿਰਨਾਂ ਨਾਲੋਂ ਵੀ ਤੇਜ਼ ਹੈ। ਸੋ ਜੀ ਫਰਮਾਉਂਦੇ ਹਨ ਇਹ ਜਿਹੜੀ ਧੋਵੀ ਹੈ ਮਨ ਦੀ ਸੱਦਾ ਧਾਵਤ ਤੋਂ ਮਿਟੈ। ਅੱਖਰ ਦੁਆਰਾ ਕਹਿੰਦੇ ਧੋਣਾ ਮਨ ਦਾ ਤਾਂ ਮਿਟੇਗਾ। ਇਹ ਦੌੜ ਹੈ ਜਿਹੜੀ ਇਸ ਦੀ ਅਨੇਕ ਪ੍ਰਕਾਰ ਦੇ ਪਦਾਰਥਾਂ ਦੀ ਸੰਤ ਸੰਗ ਹੋਏ ਬਾਦਾਂ ਮਹਾਂਪੁਰਖਾਂ ਦੀ ਸੰਗਤ ਇਸਦਾ ਵਾਸਾ ਹੋ ਜਾਵੇ ਟਿਕਾ ਹੋਵੇ ਉਹ ਜਿਹਾ ਜੀਵਨ ਬਣ ਜਾਵੇ ਇਸਦਾ ਉਲਟ ਕੇ। ਤੁਰਤੇ ਕਿਰਪਾ ਕਰੋ ਆਪ ਵਾਹਿਗੁਰੂ ਅੱਗੇ ਅਰਦਾਸ ਕਰੀਏ ਹੇ ਮਹਾਰਾਜ ਤੁਰ ਆਪ ਤੋਂ ਜਿਹਨਾਂ ਨੂੰ ਤੇ ਆਪ ਕਿਰਪਾ ਦ੍ਰਿਸ਼ਟੀ ਕਰਦੇ ਹੋ ਹੋਏ ਮਨ ਹੈ ਪਰਗਾ ਤੋਂ ਜੇ ਕਿਰਪਾ ਦ੍ਰਿਸ਼ਟੀ ਕਰਦੇ ਹੋ ਤਾਂ ਸਾਡੇ ਮਨਾਂ ਚ ਮਹਾਰਾਜ ਆਪਦੇ ਗਿਆਨ ਦਾ ਪ੍ਰਕਾਸ਼ ਹੋਵੇ। ਧਨ ਸਾਚਾ ਤੇਉ ਸੱਚ ਸਾਹ ਉਹਨਾਂ ਕੋਲੇ ਨਾਮ ਰੂਪੀ ਧਨ ਸੱਚਾ ਹੈ ਤੇ ਉਹ ਹੀ ਸੱਚੇ ਸ਼ਾਹੂਕਾਰ ਹਨ। ਹਰ ਹਰ ਪੂੰਜੀ ਨਾਮ ਵਿਸਾਹਾ ਜਿਹਨਾਂ ਨੇ ਹਰ ਹਰ ਪਰਮੇਸ਼ਰ ਦੇ ਨਾਮ ਦੀ ਪੂੰਜੀ ਸਰਦਾ ਕਰਕੇ ਸਤਿਗੁਰਾਂ ਦੇ ਪਾਸੋਂ ਨਾਮ ਨੂੰ ਖਰੀਦਣਾ ਕੀਤਾ ਤਨ ਮਨ ਧਨ ਦੇ ਕੇ ਪੂੰਜੀ ਦੇ ਕਰਕੇ। ਧੀਰਜ ਜਸ ਸੋਭਾ ਤੇ ਬਣਿਆ ਉਹਨਾਂ ਦੇ ਅੰਦਰ ਧੀਰਜ ਹੈ ਅਕਾਂਤ ਦੇਸ਼ ਵਿੱਚ ਵਿਸ਼ੇ ਪ੍ਰਾਪਤ ਹੋ ਜਾਣ ਤੇ ਮਨ ਨੂੰ ਕੋਈ ਚਿੰਤਾ ਖਤਰਾ ਨਾ ਹੋਵੇ ਫੇਰ ਵੀ ਧੀਰਜ ਰੱਖੇ ਵਿਸ਼ਈ ਨਾ ਹੋਵੇ ਮਨ ਐਸੀ ਧੀਰਜ ਹੋਣੀ ਜਿਹੜੀ ਹੈ। ਅਤੇ ਬਿਪਤਾ ਆਵਣੇ ਜੰਗ ਦੇ ਵਕਤ ਚ ਔਕੜ ਆਵਣੇ ਉਦੋਂ ਡੋਲ ਕੇ ਕੈਰ ਨਾ ਹੋ ਜਾਵੇ ਸੂਰਮਾ ਬਣ ਕੇ ਕੁਰਬਾਨੀ ਕਰੇ ਇਸ ਪ੍ਰਕਾਰ ਦੀ ਧੀਰਜ ਜਿਹੜੀ ਹੋਣੀ ਹੈ। ਧੀਰਜ ਜਸ ਅਤੇ ਜਸ ਉਹਨਾਂ ਦਾ ਧੀਰਜ ਵੀ ਉਹਨਾਂ ਦੀ ਹੈ। ਸੋਭਾ ਤੇ ਬਣਿਆ ਇਸ ਲੋਕ ਚ ਜਸ ਤੇ ਸੋਭਾ ਪਰਲੋਕ ਚ ਉਹਨਾਂ ਦੀ ਬਣੀ ਹੈ। ਜਸ ਇਸ ਦੁਨੀਆਂ ਚ ਬਣਿਆ ਹੈ। ਹਰ ਹਰ ਨਾਮ ਸਰਵਨ ਜਿਹ ਸੁਣਿਆ ਜਿਹਨਾਂ ਨੇ ਹਰੀ ਅਕਾਲ ਪੁਰਖ ਦਾ ਨਾਮ ਜੋ ਸਾਰਿਆਂ ਪਾਪਾਂ ਨੂੰ ਹਰਨ ਵਾਲਾ ਹੈ। ਹਰੀ ਹਰ ਕੀ ਪਾਪਾਂ ਦੀ ਦੁਸ਼ਟ ਚਿੱਤਰ ਦੀ ਸਮਰਥਾ ਜਿਨ੍ਹਾਂ ਨੇ ਕੰਨਾਂ ਕਰਕੇ ਸਰਦਾ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣਿਆ ਹੈ। ਗੁਰਮੁਖ ਜੇ ਘਟ ਰਹੇ ਸਮਾਈ ਜਿਨ੍ਹਾਂ ਗੁਰਮੁਖਾਂ ਦੇ ਹਿਰਦੇ ਦੇ ਸੱਚੇ ਪਾਤਸ਼ਾਹ ਹਰ ਵਕਤ ਸਮਾਏ ਰਹਿੰਦੇ ਵਿਆਪਕ ਰਹਿੰਦੇ ਮਿਲੇ ਰਹਿੰਦੇ ਹਨ। ਨਾਨਕ ਤੇ ਜਨ ਮਿਲੀ ਵਡਾਈ ਉਹਨਾਂ ਜਨਾਂ ਨੂੰ ਮਹਾਰਾਜ ਕਹਿੰਦੇ ਵਡਿਆਈ ਮਿਲੀ ਉਹਨਾਂ ਦੀ ਧੀਰਜ ਹੈ ਉਹਨਾਂ ਦਾ ਜਸ ਹੈ ਲੋਕ ਪੁਲੋਕ ਸੋਭਾ ਹੈ ਉਹਨਾਂ ਦੇ ਸਾਰੇ ਗੁਣ ਬਣੇ ਹੋਏ ਹਨ। ਸਲੋਕ ਨਾਨਕ ਨਾਮ ਨਾਮ ਜਪ ਜਪਿਆ ਸਾਹਿਬ ਜੀ ਕਹਿੰਦੇ ਨੇ ਨਾਨਕ ਜੋ ਨਾਨਕ ਰਹਿਤ ਪਰਮਾਤਮਾ ਜੋਈ ਨਾਨਕ ਨਾਮ ਕਹਾਵੇ ਸੋਈ ਜੋ ਰਹਿਤ ਨੂੰ ਪਰਮੇਸ਼ਰ ਏਕਤਾ ਤੋਂ ਰਹਿਤ ਹੈ ਉਸਦਾ ਨਾਮ ਜੋ ਪ੍ਰਸਿੱਧ ਹੋਇਆ ਸਾਰੀ ਜੀ ਲੁਕਿਆ ਛਿਪਿਆ ਹੋਇਆ ਨੀ ਜਿਨ੍ਹਾਂ ਪੁਰਖਾਂ ਨੇ ਸਮਰਥ ਨਾਮ ਨੂੰ ਪਰਮੇਸ਼ਰ ਦੇ ਨੇ ਜਪਣਾ ਕੀਤਾ ਹੈ। ਅੰਤਰ ਬਾਹਰ ਰੰਗ ਅੰਦਰ ਵੀ ਨਾਮ ਨੂੰ ਜਪਿਆ ਹੈ ਤੇ ਬਾਹਰ ਬਾਣੀ ਕਰਕੇ ਵੀ ਜਪਿਆ ਰੰਗ ਚੜ ਗਿਆ ਜਿਨ੍ਹਾਂ ਦੇ ਅੰਦਰ ਮਨ ਨੂੰ ਵੀ ਬਾਹਰ ਸਰੀਰ ਦੇ ਅੰਦਰ ਵੀ ਨਾਮ ਦਾ ਰਸ ਚੜ ਗਿਆ ਹੈ ਰੰਗ ਚੜ ਗਿਆ ਹੈ। ਗੁਰਪੂਰਾ ਉਪਦੇਸਿਆ ਸਤਿਗੁਰਾਂ ਨੇ ਉਪਦੇਸ਼ ਬਖਸ਼ਿਆ ਹੈ ਉਹਨਾਂ ਦੇ ਤਾਈ ਨਰਕ ਨਾ ਹੈ ਸਾਧ ਸੰਗਤ ਫਿਰ ਉਹਨਾਂ ਪੁਰਖਾਂ ਨੂੰ ਨਰਕ ਚ ਨਹੀਂ ਪੈਣਾ ਪਵੇਗਾ ਸਾਧ ਸੰਗਤ ਕਰਨ ਵਾਲਿਆਂ ਦੇ ਤਾਈ। ਪੌੜੀ ਨੰਨਾ ਨਰਕ ਪਰ ਹੈ ਤੇ ਨਾਹੀ ਗਰੀਬ ਨੂੰ ਆਏ ਫਰਮਾਉਂਦੇ ਉਹ ਪੁਰਖ ਭਾਈ ਫੇਰ ਨਰਕ ਵਿੱਚ ਨਹੀਂ ਕਦੇ ਪੈਂਦੇ ਹਨ। ਜਾ ਕੇ ਮਨ ਤਨ ਨਾਮ ਵਸਾਹੀ ਪੁਰਖਾਂ ਦੇ ਮਨ ਚ ਪਰਮੇਸ਼ਰ ਦਾ ਨਾਮ ਵਸ ਜਾਂਦਾ ਹੈ ਤਨ ਵਿੱਚ ਵੀ ਨਾਮ ਰੋਮ ਰੋਮ ਜੋ ਸਿਮਰਨ ਕਰਦੇ ਵਸ ਜਾਂਦਾ ਹੈ। ਨਾਮ ਨਿਧਾਨ ਗੁਰਮੁਖ ਜੋ ਜਪਤੇ ਨਾਮ ਦਾ ਖਜ਼ਾਨਾ ਹੈ ਗੁਰਾਂ ਦੁਆਰਾ ਪ੍ਰਾਪਤ ਕਰਕੇ ਜਿਹੜੇ ਗੁਰਮੁਖ ਜਪਦੇ ਹਨ। ਵਿਖ ਮਾਇਆ ਮਹਿ ਨਾ ਉਹ ਖਪਤੇ ਦੇਹ ਰੂਪ ਜਹਿ ਰੂਪ ਜਿਹੜੀ ਮਾਇਆ ਸਾਰਿਆਂ ਨੂੰ ਨਾਸ਼ ਕਰਨ ਵਾਲੀ ਇਹਦੇ ਵਿਸ਼ਿਆਂ ਦੇ ਵਿੱਚੋਂ ਨਹੀਂ ਖਲਪਦੇ ਨਾਸ਼ ਨਹੀਂ ਹੁੰਦੇ। ਨੰਨਾ ਕਾਰ ਨਾ ਹੋਤਾ ਤਾ ਕਹੋ ਨੰਨਾ ਕਾਰ ਨਿਰਾਦਰੀ ਨਹੀਂ ਕੋਈ ਕਰ ਸਕਦਾ ਤੇ ਨੰਨਾ ਕਾਰ ਰੁਕਾਵਟ ਨਹੀਂ ਕੋਈ ਪਾ ਸਕਦਾ ਉਹਨਾਂ ਦੇ ਤਾਈ। ਨਾਮ ਮੰਤਰ ਗੁਰ ਦੀਨੋ ਜਾ ਕਹੋ ਅੰਮ੍ਰਿਤ ਨਾਮ ਮੰਤਰ ਦੇ ਕੇ ਗੁਰਮੰਤਰ ਰੂਪ ਕਰਕੇ ਇਹ ਮੰਤਰ ਮਨ ਨੂੰ ਰੂਪੀ ਸੱਪ ਨੂੰ ਵਿਸ਼ਾ ਰੂਪੀ ਇੰਦਰੀਆਂ ਰੂਪੀ
ਸੱਪਾਂ ਨੂੰ ਕੀਲਣ ਵਾਸਤੇ ਜਿਹਨਾਂ ਨੂੰ ਇਹ ਨਾਮ ਰੂਪੀ ਮੰਤਰ ਗੁਰੂ ਸਾਹਿਬ ਨੂੰ ਦੇ ਦਿੱਤਾ, ਬਖਸ਼ਿਸ਼ ਕਰਤੀ ਹੈ। ਨਿਧ ਨਿਧਾਨ ਹਰ ਅੰਮ੍ਰਿਤ ਪੂਰੇ। ਉਹ ਭਾਈ ਨੌ ਨਿਧੀਆਂ ਦੇ ਨਿਧਾਨ ਖਜ਼ਾਨੇ ਬਣ ਗਏ ਹੈ। ਨਿਧੀਆਂ ਸਾਰੇ ਪਦਾਰਥ ਧਰਮ ਅਰਥ ਕਾਮ ਮੋਹ ਉਹਨਾਂ ਨੂੰ ਮਿਲ ਗਏ ਹੈ। ਨਿਧਾਨ ਪਰਮੇਸ਼ਵਰ ਦੇ ਨਾਮ ਦਾ ਖਜ਼ਾਨਾ ਮਿਲਿਆ ਹੈ। ਹਰੀ ਦੇ ਅੰਮ੍ਰਿਤ ਆਨੰਦ ਕਰਕੇ ਉਹ ਲਵਾ ਲਵ ਪੂਰੇ ਹਨ ਉਹਨਾਂ ਦੇ ਹਿਰਦੇ ਰੂਪੀ ਖਜ਼ਾਨੇ। ਤਹਿ ਬਾਜੇ ਨਾਨਕ ਅਨਹਦ ਤੂਰੇ। ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਵੱਜੇ ਆਉਂਦੇ ਹੈ। ਅਨਹਦ ਹੱਦ ਤੋਂ ਰਹਿ ਤੇ ਕਰਾ ਸਤਨਾਮ ਸ੍ਰੀ ਵਾਹਿਗੁਰੂ ਬਾਜੇ ਤੂਰ ਸ਼ੀਘਰ ਹੀ ਵੱਜੇ ਆਉਂਦੇ। ਹਰ ਵਕਤ ਜਾਪ ਉਹਨਾਂ ਦੇ ਹੁੰਦਾ ਰਹਿੰਦਾ। ਇਹ ਹੱਦ ਤੋਂ ਰਹਿ ਜਾਪ ਹੁੰਦਾ ਹੈ। ਹੱਦ ਵਾ ਕਿਸੇ ਨੇ ਘੰਟਾ ਕਰਨਾ, ਪਾ ਘੰਟਾ ਕਰਨਾ, ਦੋ ਪਹਿਰ ਕਰਨਾ, ਤਿੰਨ ਪਹਿਰ ਕਰਨਾ, ਇੱਕ ਰਾਹ ਜਿਨ੍ਹਾਂ ਚ ਜ਼ਿੰਦਗੀ ਹੈ। ਹਰ ਵਕਤ ਆਪਾਂ ਜਾਪ ਉਹਨਾਂ ਨੂੰ ਪ੍ਰਗਟ ਹੋਇਆ ਰਹਿੰਦਾ। ਐਸੇ ਹੱਥੋਂ ਰਹਿ ਤੂਰ ਸੀਧਰੀ ਮਹਾਰਾਜ ਦੇ ਨਾਮ ਦੇ ਬਾਜੇ ਵੱਜੇ ਆਉਂਦੇ ਹਨ।